कृपा निदान जुगो जुग अटल चवर शतर तख्त दे मालक धन धन श्री गुरु ग्रंथ साहिब महाराज जी की पवित्र हजूरी दे अंदर धन धन श्री गुरु तेग बहादुर साहिब महाराज जी दे महान पावन पवित्र तप अस्थाना ते संध्या दे समय पिछले पैर दे सजे हुए दीवाना दे अंदर हाजरियां भर के गुरु स्थाना दी यात्रा करके दर्शन दीदारे सेवावां कर रहे गुरु प्यारी खालसा साध संगत जी सतगुरु दी अपार बख्शिश कृपालता हुई है जो आपां सरबत सिख संगत जी ने गुरु महाराज साहिब जी दे अस्थाना दी हाजरी दर्शन दीदार प्राप्त हो रहे हैं। शमशेरे बहादुर चिट्टियां बाजां वाले नीले दे शाह सवार सरबंस दानी बादशाह दरवेश धन धन श्री गुरु गोबिंद सिंह साहिब महाराज जी का पावन पवित्र इतिहास जो प्रारंभ हो चुका है लड़ीवार दीवाना दे विच गुरु गोबिंद सिंह महाराज की कथा आप सुन सुना रहे हाँ। कल आप जी ने प्रसंग इतों तिकर सरवण किए ने धन धन श्री गुरु गोबिंद सिंह साहिब जी महाराज तख्त दे उत्ते विराजमान होए हैं। सतगुरां नूं गुरता गद्दी का तिलक लाया गया है। पहली दस्तार बाबा बुढ़ा साहिब जी दे वंश दे विचों बहुत सुंदर गुरु गोबिंद सिंह महाराज जी नूं हाजिर कीती। सतगुरां ने दस्तार लै करके अपने शीश ते सजाई आ दस्तारा महाराज ने दुमाला बन्निया शीश दे उत्ते फिर पंज पैसे ललेर अगे रख करके राम कोयर जी दे राहीं जो ब्रह्म ज्ञानी महापुरख सन श्री गुरु दित्ता जी दे सुपुत्र तीन क वरिया की उम्र सी हालां वो जिहड़े सिख रमदास तो नाल आए उन्होंने नाल ही लै करके बाबा राम कोयर जी दे कोलों मर्यादा कराई पांच पैसे ललेर रख के मत्था टेकिया तीन परिक्रमियां कीतियां सतगुरु साहब जी दे मस्तक दे उत्ते केसर दा तिलक लाया। इस तो बाद गुरु नानक साहब जी दे वंश दे साहबजादियां दस्तार हाजिर कीती। गुरु अंगद साहब गुरु अमरदास जी दे परिवार दे विचों साहबजादियां ने जो दस्तारा लियांदियां सन हाजिर कीतियां फिर सारी संगत ने महाराज दे अगे आपो अपनियां लियांदियां दस्तारा होर भेटावां अर्पण कीतियां। बड़ा उत्साह होया सतगुरु साहब जी फिर अपने घरे गए मातावां नूं नमस्कार कीती। माता नानकी माता गुजरी बहुत खुश होए गुरां नूं वेख के माता नानकी जी चेता करदे ने भी गुरु हरगोबिंद साहब जी ने इदां ही कहा सी भी तेरा जिहड़ा पोतरा है बड़ा बली होवेगा प्रताप वाला इन्हां दा प्रताप अज ही दिख रहा है। सिख संगतां ने खुशियां मनाईयां उत्साह है सब दे अंदर इवें दूर देशों तो संगत दर्शन करन आनंदपुर साहब पहुँचनी आरंभ हो गई। गुरु कलगीधर महाराज के दर्शन करते ने दर्शन दीदारे करके आपो अपने नगरों वापस जाते हैं।
अनेक गुरु साहब के दरबार के विचों बख्शिशा प्राप्त हो रही ने, लंगर प्रशादे खुले चलन लग पे। पहला मर्यादा ये भी जदों को प्रशादे का समा होंदा उदों को लंगर चल के फिर दूसरे प्रशादे के समय खुलता। महाराज ने मर्यादा कायम करती भी जदों लंगर चलेगा तो रात गई तीकर फिर चलता ही रहेगा। सो इस तरह के प्रसंग आप जी ने कल सरवण किए ने भी सिख संगत दर्शन कर करके निहाल हो रही ने। जिमें दिल्ली दियाँ संगत भाई लखी शाह बनजारा ये गुरसिख आए ने गुरु गोबिंद सिंह महाराज जी ने मिलने वास्ते, जिस भाई लखी शाह ने गुरु तेग बहादुर साहब जी दे शरीर का संस्कार किया। जिमें गुरु गोबिंद सिंह महाराज ने सारा प्रसंग दस दे, जिमें सतगुरु साहब जी के कोलों बख्शिशा प्राप्त होंदियां, खालसा पंथ प्रगट दे प्रगट करन वाल महाराज जिमें इशारा करते ने, ये साहबां की पवित्र कथा सरवण करन दे वास्ते आओ। सुरतियां बिरतियां एकागर करो। गुरु गोबिंद सिंह महाराज साहब पर उपकारी पातशाह सरबंस दानी दे पावन स्वरूप दा धरो ध्यान, रसना करो पवित्र आखो सतनाम श्री वाहे गुरु साहिब जी, सतनाम श्री वाहे गुरु साहिब जी, सतनाम श्री वाहेगुरु साहिब जी। दहुरा संगत बिरद बिलोकती, धन धन श्री गुरु गोबिंद सिंह साहिब जी महाराज तख्त दे उत्ते सुभाए मान हन। आनंदपुर साहिब दीवान सजिया होया है ते बरिंद संगतां महाराज नू वेख रहियां दर्शन कर रहियां हन। चौवें दिशावां तों उत्तर दखण पूर्व पछम जिथे भी कोई प्रेमी सिख रहिंदा है, गुरु तेग बहादुर साहिब जी की शहादत सुन के गुरु गोबिंद सिंह महाराज का तख्त गुरु रूप में दसवें थां विराजमान होना सुन के दर्शन करन हित बहुत ही सिख आनंदपुर साहब आ रहे आउंदे हन। उस वेले ही दिल्ली तो भाई लखी राय शाह बनजारे दे समेत दिल्ली नगर तो बहुत संगत बहुत सिख गुरु गोबिंद सिंह महाराज दे दर्शन करन वास्ते आनंदपुर साहब आए हन। भाई लखी राय शाह बनजारे ने गुरु गोबिंद सिंह महाराज जी दे अगे भेटा रखी, जो भी सतगुरु साहब दे लई लियांदी कोई वस्तु कोई प्रेम भेटा तां दसवें पातशाह दे अगे भेटा रख के लखी शाह दोवें हथ जोड़ के खलो गया। गुरु सरूप बिख आनंद पाठ, गुरु गोबिंद सिंह महाराज दे सरूप दे जदों लखी शाह ने दर्शन किते तां बहुत ही आनंद वधिया। कई दिनों का उदास सी, कई दिनों का गमगीन सी गुरु तेग बहादुर साहब की शहादत तो बाद जदों गुरु गोबिंद सिंह महाराज के सुंदर वीर असी स्वरूप के दर्शन किए, महाराज का स्वरूप वेख के बड़ा ही आनंद वधिया। संगत विच लखी शाह भी बहुत खुश होया। श्री मुकतेश्वर बाकी विचारे, उस वेले महाराज गुरु गोबिंद सिंह साहब जी ने दिल्ली तो संगत आई है, लखी शाह बनजारा खलोता है गुरां दे अगे, इहदे वल वेख के अपने सुभाए मान श्रोमणी मुख तो दसम पातशाह ने बचन कीता। कहो गुर प्यारे सिख बनजारे, महाराज साहब कहन लगे हे लखी शाह गुरु दा तू प्यारा सिख है, कहो गुर प्यारे हे गुरु दे प्यारिया सिखा, हे लखी शाह बनजारे सिख, क्योंकि वणज व्यापार करते सन जिवें हुण जिहड़ा व्यापार करे उहनूं बिजनसमैन कहिंदे ने, उहनां समयां दे विच जिहड़ा कोई इत्थों सौदा खड़ के दूजे देश दूजे थां विच उत्थों लिया करके ते अपने इलाके विच उहनूं कहिंदे सी वी इह बनजारा है, वणज करदा है वी सौदा वेचदा है व्यापार करदा है। ते तुहानूं गुरु गोबिंद सिंह महाराज लखी शाह बनजारे नूं वेख के कहन लगे
हे गुरु दे प्यारे बनजारे सिख कहो अपने आउण दी बात। इस प्रकार सतगुर सुसकारे ते नाल ही गुरु गोबिंद सिंह साहिब जी कहिंदे हे लखी शाह जी दसो सारी साखी किस तरह गुरु तेग बहादुर साहिब महाराज जी दा तुसीं सुसकार कीता है शरीर दा, हालांकि ये महाराज नू पहली वरा मिल रहा है। गुरु गोबिंद सिंह साहिब जी का भी मिलाप ये पहली वरा हो रहा, पर सतगुरां पहला सवाल ही किया भी गुरु तेग बहादुर साहब का सत्कार किवें किया है। स्थान में राख सुधारे महाराज साहब का जो अंगीठे की राख है वह किस थान से सुधार के चंगी तरह रखी वह भी दसना कर। सुन बिस्मायो मुझ बिना बताए जदों गुरु गोबिंद सिंह महाराज के कोलों ये दो सवाल सुने भी गुरु तेग बहादुर साहब के धड़ का सत्कार किदां किया, महाराज के पावन अंगीठे की राख किदा दे किथे संभाल के रखी, ये सुन करके सुन बिस्मयो बड़ा अचरज हैरान होया लखी शाह बनजारा। हैरान इस करके होया है भी ना मैं दसिया हालां, ना मेरे तो बगैर मेरे नाल आए सिखा ने दसिया, कुछ सिखा तो बगैर किसी नूं ये खबर भी नहीं है कि असी गुरु तेग बहादुर साहब के धड़ का सत्कार किया, पर इन्हां ने तो मुझ बिना बताए मेरा बिना बताए मेरे बिना कहण तो ही ये पुछ लिया भी सत्कार किवें कीता है। जान लीन कारज करिया कहिंदे भी ये अंतरजामी हन गुरु गोबिंद सिंह साहिब लखी शाह बनजारे नूं अनुभव हो गया भी जिहड़ा कारज असीं सत्कार दा करके आए हाँ गुरु तेग बहादुर साहब जी का ये गुरु गोबिंद सिंह साहिब जी ने सारा जान लिया बुझ लिया है। बोलियो बिना सहत हरखाना बोलियो बिना सहत हरखाना उस वेले बहुत हरख खुशी दे वेच आ गया, बहुत आनंद आया। आनंद क्यों आया भी उदासी सी भी हुण गुरु तेग बहादुर साहब तो सिखां दे वेच भी साड़ी बाँह कौन फड़ेगा, ते जदों वेख्या भी गुरु गोबिंद सिंह महाराज साहब का शरीर करके असी समझदे सी भी किते छोटे ना होण, पर ये तो उस तरह अंदर दियाँ जानण वाले अंतरजामी पातशाह ने जो अंदर की गल बुझ ली लखी शाह बनजारे की, तो बेनती दे सहत हथ जोड़ के बड़ी निम्रता ना खुश हो के कहन लगा जथा भयो रब रसब जाना। महाराज जथा भयो जिवें भी ये सारी खेड वरती है, जिवें गुरु तेग बहादुर साहब जी के धड़ का सत्कार होया सब जाना, तुसी सारा ही जान लिया हो, तुसी अंतरजामी हो। महाराज तुसी सब कुछ जानते हो, पर फिर भी जिन्नी बाकी होर संगत इत्थे बैठी है आनंदपुर साहिब दी इन्हां नूं भी पता लग जावे भी दिल्ली दे विच गुरु तेग बहादुर साहिब जी दे शरीर दा संस्कार किवें होया, इन्हां नूं दसण दे वास्ते महाराज केवल इन्हां नूं सुनाउण वास्ते जो मोहे कथा गुरु पावन तां ही तुसीं मेरे कोलों गुरु तेग बहादुर साहिब जी दे शरीर दी संभाल दी पवित्र कथा साखी पुछ रहे हो, नहीं तो तुहानू महाराज मैं की दस सकदा हाँ, तुहानू दसना एवें जिवें सूरज दे अगे दीवा जगाउणा है, तुसीं जाणी जाण अंतरजामी तुहाडी किरपा नाल सारे कारज होए ने, पर फिर भी संगत नूं पता लगे सारिआं नूं इस गल दी जानकारी होए मेरे मूहों कहाउण वास्ते कह रहे हो। आत्मरंगे कारण कीना ते पातशाह जिवें तुहाडी आग्या मैं सिख हाँ ते तुहाडा हुक्म मन्नांगा, इदां कह के भाई लखी शाह बनजारा साखी गल दसन लगा। कहिंदा महाराज अदम नरंगे जिहड़ा अदम पापी जिहड़ा नीच बिरती वाला औरंगजेब है कारण कीना, कहिंदे उहने बहुत ही माड़ा काम कीता बड़ा भैड़ा कारण कीता गुरु तेग बहादुर साहिब जी नूं शहीद करन दा। ते महाराज जदों गुरु तेग बहादुर साहिब जी नूं शहीद कर दिता उस दुष्ट ने, ते उस तों बाद सारे दिल्ली शहर दे विच डिंडम ढंडोरा पटा दिता, ढोल वाले भेज के अपने सिपाही भेज के दिल्ली शहर दे विच गली गली दे अंदर बाजारां दे विच
ਜਿੱਥੇ ਵੀ ਆਬਾਦੀ ਹੈ ਉੱਥੇ ਇਹ ਢੰਡੋਰਾ ਪਿੱਟ ਦਿੱਤਾ ਬਾਦਸ਼ਾਹ ਦੇ ਸਿਪਾਹੀਆਂ ਨੇ। ਇਨਕੋ ਸਿੱਖ ਸਾਧਕ ਨਰ ਜੋਏ। ਉਹ ਢੰਡੋਰਾ ਕੀ ਪਿੱਟਿਆ ਵੀ ਜਿਹੜਾ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਕੋਈ ਸਿਦਕੀ ਸਿੱਖ ਹੋਵੇ ਤੁਹਾਡੇ ਵਿੱਚੋਂ ਇਹ ਦਿੱਲੀ ਨਿਵਾਸੀਓ, ਘਰ ਕੋਲੇ ਸਸਕਾਰ ਸੋਏ। ਉਹ ਔਰੰਗਜ਼ੇਬ ਬਾਦਸ਼ਾਹ ਦੇ ਕੋਲ ਆ ਕੇ ਦੱਸ ਦੇਵੇ ਵੀ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਹਾਂ ਅਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਧੜ ਸਰੀਰ ਲੈ ਕੇ ਉਹਨਾਂ ਦਾ ਸੰਸਕਾਰ ਕਰ ਲਵੋ ਜਿਵੇਂ ਤੁਹਾਡੀ ਮਰਿਆਦਾ ਹੈ। ਲੱਖੀ ਸ਼ਾਹ ਬਣਜਾਰਾ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸਾਰੀ ਸੰਗਤ ਨੂੰ ਸੰਬੋਧਨ ਕਰਕੇ ਕਹਿ ਰਿਹਾ, ਹੇ ਮਹਾਰਾਜ, ਹੇ ਗੁਰੂ ਕੀ ਸੰਗਤੇ, ਸੁਣਿਓ ਸਭਨ ਕਰ ਤਰਾਸ ਵਿਸਾਲਾ। ਜਦੋਂ ਬਾਦਸ਼ਾਹ ਨੇ ਢੰਡੋਰਾ ਪਟਾਇਆ ਤਾਂ ਸੁਣ ਕੇ ਜਿੰਨੇ ਵੀ ਸਿੱਖ ਸਨ ਉੱਥੇ ਉਹਨਾਂ ਨੇ ਬੜਾ ਹੀ ਡਰ ਮੰਨਿਆ, ਡਰ ਗਏ ਸੁਣ ਕੇ ਸਾਰੇ। ਕੋਈ ਨਾ ਬੋਲ ਸਕੇ ਉਸ ਗੱਲ, ਕੋਈ ਵੀ ਉਸ ਢੰਡੋਰਾ ਦੇਣ ਵਾਲੇ ਨੂੰ ਆ ਕੇ ਮਹਾਰਾਜ ਬੋਲ ਕੇ ਕਹਿ ਹੀ ਨਹੀਂ ਸਕਿਆ, ਦੱਸ ਹੀ ਨਹੀਂ ਸਕਿਆ ਵੀ ਮੈਂ ਸਿੱਖ ਹਾਂ, ਮੈਨੂੰ ਬਾਦਸ਼ਾਹ ਦੇ ਕੋਲ ਲਿਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਧੜ ਦਬਾਉਣਾ ਕਰੋ। ਔਰੰਗਜ਼ੇਬ ਬਾਦਸ਼ਾਹ ਦਾ ਮਹਾਰਾਜ ਐਸਾ ਡਰ ਸਾਰਿਆਂ ਦੇ ਅੰਦਰ ਸੀ, ਹਮ ਹੈ ਸਿੱਖ ਨਾ ਕਿਨਹੋ ਬਤਾਵਾ। ਦਿੱਲੀ ਦੇ ਵਿੱਚ ਵਸਣ ਵਾਲੇ ਜਿੰਨੇ ਵੀ ਸਿੱਖ ਹਨ ਕੋਈ ਵੀ ਅੱਗੇ ਨਹੀਂ ਆਇਆ, ਕਿਸੇ ਨੇ ਵੀ ਆ ਕੇ ਨਹੀਂ ਕਿਹਾ ਵੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਹਾਂ। ਆਪੋ ਆਪਣੇ ਘਰ ਦੀਆਂ ਥਾਵਾਂ ਦੇ ਵਿੱਚ ਹੀ ਮਹਾਰਾਜ ਸਾਰੇ ਦੱਬੇ ਗਏ, ਸਭ ਦਬਕ ਰਹੇ, ਸਾਰੇ ਜਿਹੜੇ ਸਨ ਭੈ ਦੇ ਨਾਲ ਆਪੋ ਆਪਣੇ ਘਰਾਂ ਦੇ ਵਿੱਚ ਹੀ ਵੜੇ ਰਹੇ, ਕੋਈ ਬਾਹਰ ਨਾ ਨਿਕਲਿਆ, ਢੰਡੋਰੇ ਵਾਲੇ ਦੇ ਕੋਲ ਨਾ ਆਇਆ। ਸਗੋਂ ਹਿਰਦੇ ਦੇ ਵਿੱਚ ਡਰਤ ਹਿਰਦੇ ਕੋ ਦੇ ਨਾ ਬਤਾਏ ਵੀ ਕੋਈ ਇਹਨਾਂ ਨੂੰ ਨਾ ਦੱਸ ਦੇਵੇ ਵੀ ਆਹ ਸਿੱਖਾਂ ਦਾ ਘਰ ਹੈ, ਇੰਨੇ ਦਿਲ ਦੇ ਵਿੱਚ ਡਰ ਗਏ ਵੀ ਆਪ ਵੀ ਨਹੀਂ ਕਿਸੇ ਨੇ ਆ ਕਰਕੇ ਦੱਸਿਆ ਵੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਹਾਂ, ਅਤੇ ਇਹ ਵੀ ਡਰਦੇ ਹੋਏ ਘਰੇ ਲੋਕੇ ਨੇ ਵੀ ਕੋਈ ਦੂਸਰਾ ਬੰਦਾ ਹੀ ਨਾ ਦੱਸ ਦੇਵੇ ਵੀ ਆਹ ਸਿੱਖਾਂ ਦਾ ਘਰ ਹੈ। ਬਾਦਸ਼ਾਹ ਔਰੰਗਜ਼ੇਬ ਤੋਂ ਡਰੇ ਨੇ ਵੀ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸ਼ਹੀਦ ਕਰਤਾ, ਅਤੇ ਜੇ ਅਸੀਂ ਦਾਅਵਾ ਕਰਾਂਗੇ ਵੀ ਅਸੀਂ ਗੁਰੂ ਦੇ ਸਿੱਖ ਹੈ, ਇਹ ਸਾਨੂੰ ਵੀ ਪਰਿਵਾਰ ਸਮੇਤ ਨਾ ਕਿਤੇ ਮਾਰ ਦੇਵੇ। ਇਹਨਾਂ ਜਾਣਿਆ ਵੀ ਹੋ ਸਕਦਾ ਵੀ ਇਹਦੀ ਕੋਈ ਚਾਲ ਹੀ ਨਾ ਹੋਵੇ, ਜਿਹੜਾ ਕਹਿੰਦਾ ਹੈ ਵੀ ਆ ਕੇ ਸੰਸਕਾਰ ਕਰ ਲਓ ਆਪਣੇ ਗੁਰੂ ਸਾਹਿਬ ਦੇ ਧੜ ਦਾ, ਵੀ ਇਹ ਬਾਦਸ਼ਾਹ ਕਿਤੇ ਜਾਣ ਕੇ ਪ੍ਰਗਟ ਹੀ ਨਾ ਕਰਨਾ ਚਾਹੁੰਦਾ ਹੋਵੇ ਵੀ ਸਿੱਖ ਕਿਹੜੇ ਕਿਹੜੇ ਆ ਅਤੇ ਮੈਂ ਫਿਰ ਫੜ ਕੇ ਮਾਰਾਂ। ਇਸ ਕਰਕੇ ਡਰਦੇ ਹੋਏ ਘਰਾਂ ਵਿੱਚ ਵਡੇਰੇ ਕਿਸੇ ਨੇ ਆ ਕੇ ਨਾ ਦੱਸਿਆ ਕੁਝ। ਇਹਨਾਂ ਦੇ ਅੰਦਰ ਡਰ ਹੈ ਵੀ ਔਰੰਗਜ਼ੇਬ ਬਾਦਸ਼ਾਹ ਕਿਤੇ ਸਾਨੂੰ ਬੰਨ੍ਹ ਕੇ ਮਰਵਾ ਨਾ ਦੇਵੇ ਪਰਿਵਾਰ ਦੇ ਸਮੇਤ। ਦੂਰ ਦੂਰ ਗਏ ਆਪਣੇ ਘਰ ਹੇ ਮਹਾਰਾਜ, ਸਾਰੇ ਹੀ ਇੱਦਾਂ ਛੁਪ ਛੁਪ ਕੇ ਫਿਰਦੇ ਤਾਂ ਬਾਹਰ ਹੀ ਸਨ, ਜਿੱਥੇ ਹੋਰ ਲੋਕ ਫਿਰਦੇ ਨੇ ਉਹ ਸੁਣ ਸੁਣ ਕੇ ਆਪਣੇ ਘਰਾਂ ਵਿੱਚ ਜਾ ਕੇ ਲੁਕ ਕੇ ਬੈਠ ਗਏ। ਮਾਨੇ ਸਿੱਖੀ ਕਿਸਪੁਰ ਮਹਿ, ਦਿੱਲੀ ਸ਼ਹਿਰ ਦੇ ਵਿੱਚ ਮਹਾਰਾਜ ਕਿਸੇ ਨੇ ਵੀ ਸਿੱਖੀ ਮੰਨੀ ਨਹੀਂ, ਕਿਸੇ ਨੇ ਵੀ ਇਹ ਨਹੀਂ ਕਿਹਾ ਵੀ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਿੱਖ ਹਾਂ, ਮੈਂ ਸੰਸਕਾਰ ਕਰਾਂਗਾ। ਗੋਬਿੰਦ ਸਿੰਘ ਸੁਣ ਕਰਿਆ ਸੀ ਤੇ ਜਦੋਂ ਭਾਈ ਲੱਖੀ ਸ਼ਾਹ ਬਣਜਾਰਾ ਦੱਸ ਰਿਹਾ ਸੀ ਸਾਰੀ ਸਾਖੀ ਗੁਰੂ ਗੋਬਿੰਦ ਸਿੰਘ ਦੇ ਸਿੱਖ ਸੰਗਤਾਂ ਨੂੰ, ਉਸ ਵੇਲੇ ਸ਼੍ਰੀ ਗੋਬਿੰਦ ਸਿੰਘ ਸੁਣ ਕਰ ਐਸੇ ਇਸ ਤਰ੍ਹਾਂ ਦੀ ਗੱਲ ਸੁਣ ਕੇ ਵੀ ਮਹਾਰਾਜ ਦਿੱਲੀ ਵਿੱਚ ਕਿਸੇ ਨੇ ਨਹੀਂ ਆਖਿਆ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਹਾਂ। ਮਹਾਰਾਜ ਵੀਰ ਰਸ ਵਿੱਚ ਆ ਗਏ ਗੁਰੂ ਗੋਬਿੰਦ ਸਿੰਘ ਸਾਹਿਬ, ਇੱਦਾਂ ਗੱਜਦਿਆਂ ਹੋਇਆਂ ਬੋਲੇ ਜਿਵੇਂ ਆਕਾਸ਼ ਦੇ ਵਿੱਚ ਬੱਦਲ ਗੱਜਦੇ ਨੇ, ਅਤੇ ਗੱਜਦਿਆਂ ਹੋਇਆ ਉੱਚੀ ਸੁਰ ਵਿੱਚ ਵੀਰ ਰਸ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਤਰ੍ਹਾਂ ਬੋਲੇ, ਇਸ ਬਿਦਕੂ ਅਬ ਪੰਥ ਬਣਾ ਲਓ। ਕਹਿਣ ਲੱਗੇ ਸਾਧ ਸੰਗਤ ਜੀ, ਹੁਣ ਤਾਂ ਲੋਕੇ ਨੇ ਨਾ ਦਿੱਲੀ ਦੇ ਸਿੱਖ ਵੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਨਹੀਂ ਹਾਂ, ਕਿਸੇ ਨੇ ਆ ਕੇ ਨਹੀਂ ਕਿਹਾ, ਹੁਣ ਤਾਂ ਕਿਸੇ ਦੀ ਪਛਾਣ ਨਹੀਂ ਹੋਈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹੋ ਜਿਹਾ ਪੰਥ ਬਣਾਵਾਂਗਾ
ਇਹੋ ਜਿਹਾ ਮਹਾਰਾਜ ਸਾਹਿਬ ਜੀ ਕਹਿੰਦੇ ਪੰਥ ਪ੍ਰਗਟ ਕਰਾਂਗਾ, ਸਕਲ ਜਗਤ ਮੈਂ ਬਹੁ ਮਿਦਤਾ ਹੋ, ਸਾਰੇ ਜਗਤ ਦੇ ਵਿੱਚ ਉਹਨਾਂ ਨੂੰ ਚੰਗੀ ਤਰ੍ਹਾਂ ਪ੍ਰਗਟ ਕਰ ਦਿਆਂਗਾ। ਦੁਨੀਆਂ ਦੇ ਲੋਕਾਂ ਨੂੰ ਪਤਾ ਲੱਗੇਗਾ ਵੇਖ ਕਰਕੇ ਵੀ ਇਹ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਿੰਘ ਹਨ, ਖਾਲਸੇ ਨੇ ਸਿੱਖ ਹਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਭਾਵੇਂ ਜਗਤ ਦੇ ਲੱਖਾਂ ਲੋਕ ਇੱਕ ਥਾਂ ਤੇ ਇਕੱਠੇ ਹੋਣ, ਇੰਨੀ ਭੀੜ ਇਕੱਠੀ ਹੋਈ ਹੋਵੇ, ਇਹੋ ਜਿਹਾ ਮੈਂ ਸਿੱਖ ਬਣਾਵਾਂਗਾ, ਸਿੰਘ ਦਾ ਐਸਾ ਸਰੂਪ ਬਣਾਵਾਂਗਾ ਵੀ ਭਾਵੇਂ ਲੱਖ ਬੰਦੇ ਦੇ ਵਿੱਚ ਜਾ ਕੇ ਮੇਰਾ ਇੱਕ ਸਿੱਖ ਖਲੋਤਾ ਹੋਵੇ, ਇੱਕ ਸਿੱਖ ਮੇਰਾ ਲੱਖਾਂ ਵਿੱਚ ਜਾ ਕੇ ਖਲੋ ਜਾਵੇ। ਉਹ ਲੱਖਾਂ ਦੀ ਭੀੜ ਦੇ ਵਿੱਚੋਂ ਵੀ ਵੱਖਰਾ ਹੀ ਪਛਾਣਿਆ ਜਾਊਗਾ ਵੀ ਇਹ ਗੁਰੂ ਕਾ ਸਿੰਘ ਹੈ, ਗੁਰੂ ਕਾ ਸਿੱਖ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਇਹੋ ਜਿਹਾ ਪੰਥ ਪ੍ਰਗਟ ਕਰਾਂਗਾ ਵੀ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪਊ, ਪੁੱਛਣ ਦੀ ਲੋੜ ਨਹੀਂ ਪਊ ਵੀ ਤੂੰ ਸਿੰਘ ਹੈ ਜਾਂ ਕੌਣ ਹੈ। ਲੱਖਾਂ ਦੀ ਭੀੜ ਦੇ ਵਿੱਚ ਵੀ ਮੇਰਾ ਇੱਕ ਸਿੱਖ ਖਲੋਤਾ ਹੋਵੇਗਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਸਾਰਿਆਂ 'ਚ ਵੱਖਰਾ ਹੀ ਪਛਾਣਿਆ ਜਾਊ। ਲੱਖ ਬੰਦਾ ਵੇਖ ਕੇ ਇੱਕ ਜਾਣੇ ਨੂੰ ਕਹਿ ਦੂ ਵੀ ਇਹ ਗੁਰੂ ਗੋਬਿੰਦ ਸਿੰਘ ਦਾ, ਗੁਰੂ ਨਾਨਕ ਦੇਵ ਜੀ ਦਾ ਸਿੱਖ ਹੈ। ਆਪਣੇ ਆਪ ਨੂੰ ਭਾਵੇਂ ਕੋਈ ਕਿਸ ਤਰ੍ਹਾਂ ਵੀ ਛੁਪਾਉਣ ਦਾ ਯਤਨ ਕਰੇ, ਰਲਾਉਣ ਦਾ ਯਤਨ ਕਰੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਇਹੋ ਜਿਹੇ ਸਿੰਘ ਸਜਾਵਾਂਗਾ ਵੀ ਲੱਖਾਂ ਦੇ ਵਿੱਚ ਵੀ ਉਹ ਭੀੜ ਵਿੱਚ ਜੇ ਰਲਣਾ ਚਾਹੇ ਤਾਂ ਕਿਸੇ ਤਰ੍ਹਾਂ ਵੀ ਰਲੇਗਾ ਨਹੀਂ, ਛਿਪੇਗਾ ਨਹੀਂ, ਵੱਖਰਾ ਹੀ ਨਜ਼ਰ ਆਵੇਗਾ। ਜਿਸ ਤਰ੍ਹਾਂ ਕਹਿੰਦੇ ਜਥਾ ਬਕਨ ਮੈਂ ਹੰਸ ਨਾ ਛਪੈ ਵੀ ਭਾਵੇਂ ਸੈਂਕੜੇ ਹਜ਼ਾਰਾਂ ਹੀ ਬਗਲੇ ਹੋਣ, ਉਹਨਾਂ ਬਗਲਿਆਂ ਦੇ ਵਿੱਚ ਜਿਵੇਂ ਇੱਕ ਹੰਸ ਵੱਖਰਾ ਹੀ ਪਛਾਣਿਆ ਜਾਂਦਾ ਹੈ, ਬਗਲਿਆਂ ਵਿੱਚ ਜਿਵੇਂ ਹੰਸ ਨਹੀਂ ਛਿਪ ਸਕਦਾ, ਇਸੇ ਤਰ੍ਹਾਂ ਹੀ ਜਿਹੜਾ ਤਿਆਰ ਬੁਰ ਤਿਆਰ ਮੇਰਾ ਸਿੰਘ ਹੋਵੇਗਾ, ਗਾਤਰੇ ਸ਼੍ਰੀ ਸਾਹਿਬ ਸਿਰ 'ਤੇ ਦਸਤਾਰ, ਗੁਰੂ ਦਾ ਬਖਸ਼ਿਆ ਸਰੂਪ ਇਹੋ ਜਿਹਾ ਮੈਂ ਇਹਨਾਂ ਨੂੰ ਦੇਵਾਂਗਾ ਵੀ ਜਿਵੇਂ ਬਗਲਿਆਂ ਦੇ ਵਿੱਚ ਹੰਸ ਨਹੀਂ ਛਿਪ ਸਕਦਾ, ਇਸੇ ਤਰ੍ਹਾਂ ਗੁਰੂ ਕਾ ਸਿੱਖ ਕਿੰਨੇ ਵੀ ਲੋਕਾਂ ਦੇ ਵਿੱਚ ਖਲੋਤਾ ਹੋਇਆ ਲੁਕ ਨਹੀਂ ਸਕੇਗਾ, ਰਲ ਨਹੀਂ ਸਕੇਗਾ ਭੀੜ ਦੇ ਨਾਲ। ਜਿਵੇਂ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਹਜ਼ਾਰਾਂ ਲੱਖਾਂ ਭਾਵੇਂ ਗਿਰਜਾਂ ਦੇ ਵਿੱਚ ਭਾਵੇਂ ਹਜ਼ਾਰਾਂ ਇੱਲਾਂ ਦੇ ਵਿੱਚ ਮੋਰ ਇੱਕ ਹੀ ਹੋਵੇ, ਉਹ ਵੱਖਰਾ ਹੀ ਪ੍ਰਕਾਸ਼ ਦਾ ਹੈ, ਸਾਰੇ ਵੇਖ ਕੇ ਕਹਿ ਦਿੰਦੇ ਵੀ ਉਹ ਮੋਰ ਹੈ, ਹਜ਼ਾਰਾਂ ਇੱਲਾਂ ਵਿੱਚ ਇੱਕ ਮੋਰ ਹੋਵੇ ਉਹਦੀ ਵੀ ਜਿਵੇਂ ਵੱਖਰੀ ਪਛਾਣ ਹੈ, ਇਵੇਂ ਮਹਾਰਾਜ ਕਹਿੰਦੇ ਸਿੱਖਾਂ ਦੀ ਵੱਖਰੀ ਪਛਾਣ ਬਣਾਵਾਂਗਾ। ਫਿਰ ਹੋਰ ਉਦਾਹਰਣ ਦੇ ਕੇ ਮਹਾਰਾਜ ਕਹਿੰਦੇ ਜਿਵੇਂ ਬਹੁਤੇ ਗਣ ਸੈਂਕੜੇ ਖੋਤੇ ਹੋਣ, ਖੋਤਿਆਂ ਦਾ ਝੁੰਡ ਹੋਵੇ ਤੇ ਉਹਦੇ ਵਿੱਚ ਇੱਕ ਜਿਵੇਂ ਬਲੀ ਘੋੜਾ ਵੱਖਰਾ ਹੀ ਦਿਖਦਾ ਹੈ ਨਾ, ਸੈਂਕੜੇ ਹਜ਼ਾਰਾਂ ਖੋਤਿਆਂ ਵਿੱਚ ਇੱਕ ਘੋੜਾ ਜਿਵੇਂ ਵੱਖਰਾ ਪਛਾਣਿਆ ਜਾਂਦਾ ਹੈ। ਤੇ ਫਿਰ ਜਿਵੇਂ ਜਥਾ ਮਿਗਰ ਮ੍ਰਿਗਨ ਮੈਂ ਕਿਹਾ ਰੰਗ, ਤੇ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਹਜ਼ਾਰਾਂ ਲੱਖਾਂ ਹਿਰਨਾਂ ਦੀਆਂ ਡਾਰਾਂ ਹੋਣ, ਉਹਨਾਂ ਵਿੱਚ ਬੱਬਰ ਸ਼ੇਰ ਇੱਕ ਹੀ ਖਲੋਤਾ ਹੋਵੇ ਤੇ ਵੱਖਰੀ ਪਛਾਣ ਹੁੰਦੀ ਆ, ਸਾਰੇ ਵੇਖ ਕੇ ਕਹਿ ਦਿੰਦੇ ਨੇ ਵੀ ਉਹ ਬੱਬਰ ਸ਼ੇਰ ਹੈ। ਇਵੇਂ ਆਪਣਾ ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਮੈਂ ਐਸਾ ਪ੍ਰਗਟ ਕਰਾਂਗਾ, ਇਹੋ ਜਿਹਾ ਇਹਨਾਂ ਆਪਣੇ ਸਿੱਖਾਂ ਨੂੰ ਸਰੂਪ ਦਿਆਂਗਾ ਵੀ ਜਿਵੇਂ ਹਜ਼ਾਰਾਂ ਹਿਰਨਾਂ ਦੇ ਵਿੱਚ ਇੱਕ ਬੱਬਰ ਸ਼ੇਰ ਨਹੀਂ ਲੁਕਿਆ ਰਹਿ ਸਕਦਾ, ਵੱਖਰੀ ਉਹਦੀ ਪਛਾਣ ਹੁੰਦੀ ਹੈ, ਇਸੇ ਤਰ੍ਹਾਂ ਲੱਖਾਂ ਦੇ ਵਿੱਚੋਂ ਵੀ ਇਕੱਲਾ ਸਿੱਖ ਨਜ਼ਰ ਆਵੇਗਾ। ਇਹ ਉਦਾਹਰਣਾਂ ਕੁਝ ਦੇ ਕਰਕੇ ਵੀ ਜਿਵੇਂ ਬਗਲਿਆਂ 'ਚ ਹੰਸ ਨਹੀਂ ਛਿਪਦਾ, ਜਿਵੇਂ ਗਿਰਜਾਂ 'ਚ ਮੋਰ ਨਹੀਂ ਛਿਪਦਾ, ਜਿਵੇਂ ਖੋਤਿਆਂ 'ਚ ਘੋੜਾ ਇੱਕ ਨਹੀਂ ਛਿਪ ਸਕਦਾ, ਜਿਵੇਂ ਬਹੁਤੇ ਹਿਰਨਾਂ ਦੇ ਵਿੱਚ ਬੱਬਰ ਸ਼ੇਰ ਵੱਖਰਾ ਦਿਖਦਾ, ਇਵੇਂ ਨਾਨਾ ਤਰ੍ਹਾਂ ਦੇ ਜਿਹੜੇ ਦੁਨੀਆਂ ਦੇ ਭੇਖ ਹਨ, ਇੱਕ ਭੇਖ ਨਹੀਂ ਹੈ, ਕਈ ਭੇਖ ਨੇ, ਕਈ ਧਰਮ ਹਨ, ਨਾਨਾ ਭੇਖਾਂ 'ਚ ਕੋਈ ਵੈਰਾਗੀ, ਕੋਈ ਉਦਾਸੀ, ਕੋਈ ਕਿਸੇ ਤਰ੍ਹਾਂ ਦਾ ਭੇਖ, ਕੋਈ ਕਿਸੇ ਤਰ੍ਹਾਂ ਦਾ ਧਰਮ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨਾਨਾ ਤਰ੍ਹਾਂ ਦੇ, ਤਰ੍ਹਾਂ ਤਰ੍ਹਾਂ ਦੇ, ਕਈ ਤਰ੍ਹਾਂ ਦੇ ਜਿਹੜੇ ਭੇਖ ਹਨ ਉਹਨਾਂ ਦੇ ਵਿੱਚ ਮਾਮ ਸਿੱਖ ਕੋ ਸਕਲੋ ਪਰਖਾ, ਮੇਰਾ ਇੱਕ ਵੀ ਸਿੱਖ ਖਲੋਤਾ ਹੋਵੇਗਾ, ਸਾਰੇ ਪਰਖ ਲੈਣਗੇ ਵੀ ਇਹ ਗੁਰੂ ਕਾ ਸਿੰਘ ਹੈ। ਕਈ ਤਰ੍ਹਾਂ ਦੇ ਧਰਮਾਂ ਦੇ ਲੋਕ ਇਕੱਠੇ ਹੋਏ ਹੋਣ, ਬਹੁਤ ਲੋਕਾਂ ਦੀ ਲੱਖਾਂ ਦੀ ਭੀੜ ਹੋਵੇ,
पर मेरा एक जड़ा तैयार बुर तैयार महाराज कहिंदे सिख होएगा सारे परख लैणगे अपने आप बिना दस्या पता लग जूगी भी ये गुरु गोबिंद सिंह दा सिख है किसी नूं पुछना ही नहीं पवेगा भी सिख है जां कौन नहीं जदों वीर रस दे विच आ के गुरु गोबिंद सिंह साहिब जी महाराज ने लखी शाह बनजारे की यह गल सुन के भी कोई भी महाराज ये दावा करन अगे नहीं आया भी असी गुरु तेग बहादुर साहब के सिख हाँ तो दसवें पातशाह ने भविख के बचन कह दिते भी मैं प्रगट ही खालसा योजा करूँगा भी ये लुकना भी चाहणगे लखां की भीड़ विच लुक नहीं सकणगे इन्हां दी पछाण वखरी रहेगी वखरा सरूप रहेगा जिहड़ा सिर ते दस्तार सजाई होगी दाड़ा प्रकाश होगा फिर गात्रे श्री साहब धारण की हो गुरु की रहत मर्यादा विच परपक होगा लखां दे विच की हुण करोड़ां विच भी खलोता होवे ते उहदी पछाण वखरी है गुरु के सिखां दी गुरु के खालसे दी पंज ककारी वर्दी दी वखरी पछाण है जदों महाराज साहब ने अचनचेत किसे नूं चित चेता भी नहीं सी भी इदां महाराज वीर रस विच आउणगे सतगुरु महाराज गर्म होणगे ते इदां दा भविख दा बचन करनगे जदों अचनचेत गुरु गोबिंद सिंह साहब महाराज दा बचन होया सुनत सभा सब विस्मय होई जिन्नी भी सभा बैठी सी दिल्ली दी संगत होर दूर देशां तों आए सिख महाराज दा वीर रसी रूप वेख के बचन भविख दे सुन के हैरान हो गए सब जानन लगे भी आ बचन तां अचानक ही महाराज ने भविख दे कर दिते हन ऐसा कोई चित चेता भी नहीं भी इहो जिहा कोई बचन कहणगे भी वखरा ही सरूप मैं बख्शांगा खालसे नूं इस तरह फिर कुछ समा शांति रही महाराज गरीब नवाज सतगुरु अपना बचन कह के चुप होए तो फिर लखी शाह बनजारा हाले जिहड़ा दस ही रहा सी क्योंकि साखी पूरी नहीं दसी थोड़ी गल ही कही सी ना भी महाराज कोई अगे नहीं आया तो उत्तों अगे संस्कार किवें कीता फिर बनजारे सिख नूं गुरां ने पुछया महाराज कहिंदे हे गुरसिखा ये दस जे होर कोई नहीं अगे आया तो तेरे कोलों किवें गुरु तेग बहादुर साहब दे धड़ दा संस्कार करन वाला कार्ज सरिया तेरे कोलों सेवा ये किवें होई सारी गल दस कहण लगा महाराज तुहाडी कृपा नाल बहुत बलद गड्डे चलते ने मेरे व्यापार वास्ते ते मैं जदों दर्शन करके आया गुरु तेग बहादुर साहब दे धड़ दे चांदनी चौंक दे विच फिर मैं आ के विचार कीती कुछ होर सिखां दे नाल सलाह करके ते अपने कुछ बलद गड्डे जोड़ करके जिथे गुरु तेग बहादुर साहब जी का धाल लाल किले के सामने चांदनी चौंक दे विच पिया सी मैं उत्थे पहुंच गया ते जदों गुरु तेग बहादुर साहब की शहादत हुई सी महाराज उस समय तो ही दिल्ली शहर दे विच बहुत तेज हवावां वग रही सन बहुत धूड़ घटी घटा मिट्टी उड़ रहा सी आकाश दे विच दसां दिशावां नहीं सी जानियां जांदियां भाव के इन्नी धूड़ मिट्टी अखां लोकां दियां बंद किसे पासे दा किसे दिशा दा भी पता नहीं सी लग रहा उस वेले हे गुरु गोबिंद सिंह साहिब तुहाडी कृपा होई गुरु तेग बहादुर साहिब जी दी मौका मिलिया भी सब लोग अन्ने होए पए ने बादशाह दे सिपाही भी किसे नूं कुछ पता नहीं लग रहा ते रूं लदे होए गड्डे नूं नेड़े करके कुछ होर सिखां दी मदद दे नाल गुरु तेग बहादुर साहिब जी दा धड़ महाराज साहिब दा शरीर असी चांदनी चौंक दे विचों चुक लिया उठा लिया धर कर धर लजे बिरख सुभारे ते महाराज धर कर धर गुरु तेग बहादुर साहिब जी दा धड़ उस गड्डे दे विच हेठां भी कुछ रूं उपर पा के ढक के ते मैं अपने बलदा नूं संभालिया बलदा नूं प्रेर के घर वल नूं तुर पिया ते गुरु गरीब नवाज सचे पातशाह जी जदों धड़ गुरु तेग बहादुर साहब दा लदया तो मैं प्रेरणा करके अपने बलदा नूं अगे लै गया दे पिछों औरंगजेब दे सिपाही बहुत खोज करन लग पए उन्हां ने रोक रोक के जिन्ने भी साडे गड्डे सन उन्हां दीआं तलाशियां कीतियां पर महाराज ऐसी कृपा वरती जिन्ने असी गिणती च गड्डे दसे सन
ਜਦੋਂ ਗੱਡੇ ਗਿਣ ਤਾਂ ਇੱਕ ਗੱਡਾ ਘੱਟ ਹੋਵੇ, ਇਕੱਲੇ ਇਕੱਲੇ ਦੀ ਤਲਾਸ਼ੀ ਕਰਨ, ਜਿਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਧੜ ਪਿਆ ਸੀ, ਉਹ ਤੁਰਕਾਂ ਨੂੰ ਨਜ਼ਰ ਨਹੀਂ ਆਇਆ। ਤੇ ਤੁਹਾਡੀ ਕਿਰਪਾ ਦੇ ਨਾਲ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦਾ ਧੜ ਮੈਂ ਲਿਜਾ ਕੇ ਆਪਣੇ ਘਰ ਦੇ ਵਿੱਚ ਚੰਗੀ ਤਰ੍ਹਾਂ ਬੜੇ ਸਤਿਕਾਰ ਨਾਲ ਸੰਸਕਾਰ ਕੀਤਾ, ਕਿਉਂਕਿ ਬਾਹਰੋਂ ਤੇ ਭਾਵੇਂ ਅੱਗ ਜੀ ਲਾ ਕੇ ਵਿਖਾਈ ਰੌਲਾ ਰੱਪਾ ਪਾਇਆ, ਪਰ ਅੰਦਰ ਐਨ ਚੰਗੀ ਤਰ੍ਹਾਂ ਅੰਗੀਠਾ ਤਿਆਰ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੰਸਕਾਰ ਦੇ ਲਈ ਪੂਰੀ ਮਰਿਆਦਾ ਦੇ ਨਾਲ ਸਤਿਗੁਰਾਂ ਦੇ ਅੰਗੀਠੇ ਨੂੰ ਦੇਸੀ ਘਿਓ ਅਤੇ ਹੋਰ ਚੰਦਨ ਦੀਆਂ ਲੱਕੜਾਂ ਦੇ ਸਮੇਤ ਸੰਸਕਾਰ ਕੀਤਾ। ਜਦੋਂ ਚੰਡਾ ਲਾਇਆ ਤਾਂ ਬਾਹਰ ਘਰ ਨੂੰ ਅੱਗ ਲਾ ਦਿੱਤੀ, ਫੇਰ ਰੌਲਾ ਪਾਇਆ ਸੀ ਲੱਖੀ ਸ਼ਾਹ ਬਣਜਾਰੇ ਨੇ, ਉਹ ਸਾਰੀ ਗੱਲ ਦੱਸੀ। ਮਹਾਰਾਜ ਤੁਹਾਡੀ ਕਿਰਪਾ ਨਾਲ ਮੈਂ ਗੁਰੂ ਤੇਗ ਬਹਾਦਰ ਸਾਹਿਬ ਦੇ ਧੜ ਦਾ ਬੜੇ ਸਤਿਕਾਰ ਨਾਲ ਬੜੇ ਭਲੇ ਤਰ੍ਹਾਂ ਸੰਸਕਾਰ ਕੀਤਾ ਧੜ ਦਾ। ਫਿਰ ਅਗਲੀ ਸਵੇਰ ਹੀ ਗੁਰੂ ਸਾਹਿਬ ਦੇ ਅੰਗੀਠੇ ਦੀ ਜਿੰਨੀ ਵੀ ਰਾਖ ਸੀ ਉਹ ਸਾਰੀ ਹੀ ਰਾਖ ਨੂੰ, ਸਾਰੇ ਅੰਗੀਠੇ ਨੂੰ ਮੈਂ ਭਲੀ ਤਰ੍ਹਾਂ ਸੁਧਾਰਨਾ ਕੀਤਾ, ਸੰਭਾਲਣਾ ਕੀਤਾ। ਦੋ ਵੱਡੀਆਂ ਵੱਡੀਆਂ ਮਹਾਰਾਜ ਤਾਂਬੇ ਦੀਆਂ ਗਾਗਰਾਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਰੇ ਅੰਗੀਠੇ ਦੀ ਰਾਖ ਉਸ ਦੇ ਵਿੱਚ ਪਾਉਣਾ ਕੀਤੀ, ਤੇ ਜਿਸ ਥਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੰਸਕਾਰ ਦੇ ਵਾਸਤੇ ਅੰਗੀਠਾ ਬਣਾਇਆ ਸੀ, ਜਿੱਥੇ ਸੰਸਕਾਰ ਕੀਤਾ ਧੜ ਦਾ, ਉੱਥੇ ਹੀ ਮਹਾਰਾਜ ਹੇਠਾਂ ਡੂੰਘਾ ਟੋਆ ਪੱਟ ਕੇ ਦੋਵੇਂ ਤਾਂਬੇ ਦੀਆਂ ਗਾਗਰਾਂ ਮੈਂ ਸੰਭਾਲ ਦਿੱਤੀਆਂ। ਤੇ ਭਾਈ ਲੱਖੀ ਸ਼ਾਹ ਬਣਜਾਰਾ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕਹਿੰਦਾ, ਮਹਾਰਾਜ ਮੇਰੇ ਕੋਲ ਜਿੰਨੀ ਤੁਸੀਂ ਸੇਵਾ ਲੈਣੀ ਸੀ, ਜਿੰਨੀ ਮੇਰੇ ਕੋਲ ਹੋ ਸਕੀ, ਉਹ ਮੈਂ ਇੱਥੋਂ ਤਾਂ ਕੀਤੀ ਆ, ਵੀ ਮੈਂ ਅੰਗੀਠਾ ਮਹਾਰਾਜ ਦਾ ਸੰਭਾਲ ਕੇ ਗਾਗਰਾਂ 'ਚ ਰੱਖਿਆ ਹੈ, ਹੁਣ ਤੁਸੀਂ ਮਾਲਕ ਹੋ ਮਹਾਰਾਜ, ਤੁਸੀਂ ਸਮਰੱਥ ਹੋ ਸਭ ਤਰ੍ਹਾਂ ਕਰਕੇ, ਸਭ ਕੁਝ ਆਪ ਕਰਨਾ ਤੇ ਹੋਰਾਂ ਕੋ ਕਰਾਉਣਾ ਇਹ ਤੁਹਾਡੇ ਹੱਥ ਵਸ ਦੀ ਗੱਲ ਹੈ। ਜਦੋਂ ਲੱਖੀ ਸ਼ਾਹ ਬਣਜਾਰੇ ਨੇ ਕਿਹਾ, ਮਹਾਰਾਜ ਹੁਣ ਅੱਗੇ ਜੋ ਤੁਸੀਂ ਕਰਨਾ ਚਾਹੋ ਜਿਵੇਂ ਤੁਹਾਨੂੰ ਭਾਵੇ ਤੁਸੀਂ ਕਰ ਸਕਦੇ ਹੋ। ਤੇ ਭਾਈ ਲੱਖੀ ਸ਼ਾਹ ਦੇ ਕੋਲੋਂ ਧੜ ਦੇ ਸੰਸਕਾਰ ਕਰਨ ਦੀ ਗੱਲ ਜਦੋਂ ਸੁਣੀ, ਵੀ ਸਿੱਖ ਨੇ ਆਪਣੇ ਘਰ ਨੂੰ ਅੱਗ ਲਾ ਕੇ, ਵੀ ਬਾਦਸ਼ਾਹ ਦੇ ਸਿਪਾਹੀਆਂ ਨੂੰ ਇਹ ਨਾ ਪਤਾ ਲੱਗੇ ਵੀ ਇੱਥੇ ਸੰਸਕਾਰ ਹੋਇਆ, ਕਿਤੇ ਸੰਸਕਾਰ ਹੁੰਦੇ ਹੀ ਸਰੀਰ ਦੀ ਬੇਅਦਬੀ ਨਾ ਕਰਨ ਆ ਕੇ, ਉਸ ਅਸਥਾਨ ਦੀ ਬੇਅਦਬੀ ਨਾ ਕਰਨ ਘਰ ਨੂੰ ਵੀ ਅੱਗ ਲਾ ਦਿੱਤੀ, ਘਰ ਵੀ ਸਾੜ ਦਿੱਤਾ ਸਿੱਖ ਨੇ ਆਪਣਾ। ਇਹ ਸੁਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤ ਖੁਸ਼, ਬਹੁਤ ਪ੍ਰਸੰਨ ਹੋਏ ਲੱਖੀ ਸ਼ਾਹ ਦੇ ਉੱਪਰ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਆ, ਲੱਖੀ ਸ਼ਾਹ ਬਣਜਾਰੇ, ਤੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੇਵਾ ਕੀਤੀ ਆ, ਇਹ ਸੇਵਾ ਦੇ ਕਰਕੇ ਅਸੀਂ ਤੇਰਾ ਜੰਮਣ ਮਰਨ ਦਾ ਹੀ ਬੰਧਨ ਕੱਟ ਦਿੱਤਾ, ਜਾ ਤੇਰੇ ਜੰਮਣ ਮਰਨ ਦੇ ਗੇੜ, ਜੰਮਣ ਮਰਨ ਦੇ ਸਾਰੇ ਬੰਧਨ ਤੋੜ ਦਿੱਤੇ, ਨਾਸ ਹੋ ਗਏ ਗੁਰਾਂ ਦੀ ਸੇਵਾ ਕਰਕੇ, ਅਤੇ ਤੇਰਾ ਜਿਹੜਾ ਪਰਿਵਾਰ ਹੈ, ਤੇਰਾ ਜੋ ਕਬੀਲਾ ਹੈ ਜਗਤ ਦੇ ਵਿੱਚ ਬਹੁਤ ਭਾਰੀ। ਕਹਿੰਦੇ ਫੁੱਲ ਹੈ ਫਲ ਹੈ, ਫੁੱਲ ਹੈ ਫਲੇ ਹੁੰਦਾ ਹੈ ਵੀ ਵਧੂ ਫੁੱਲੂਗਾ, ਟੱਬਰ ਕਬੀਲਾ ਬਹੁਤ ਵੱਡਾ ਹੋਏਗਾ, ਬਹੁਤਾ ਪਰਿਵਾਰ, ਬਹੁਤੀ ਤੇਰੀ ਵੰਸ਼, ਬਹੁਤ ਹੀ ਤੇਰੇ ਬਣਜਾਰਿਆਂ ਦਾ ਸੰਸਾਰ ਦੇ ਵਿੱਚ ਵਾਧਾ ਹੋਵੇਗਾ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਾਇਆ ਦਾ ਸਤਿਕਾਰ ਨਾਲ ਸੰਸਕਾਰ ਕੀਤਾ, ਆਪਣੇ ਘਰ ਦੀ ਪਰਵਾਹ ਵੀ ਨਹੀਂ ਕੀਤੀ ਮਹਾਰਾਜ ਦੇ ਧੜ ਨੂੰ ਸੰਸਕਾਰਨ ਵਾਸਤੇ। ਇਸ ਲਈ ਇਹ ਲੱਖੀ ਸ਼ਾਹ ਬਣਜਾਰੇ, ਤੈਨੂੰ ਤੇਰੇ ਕਬੀਲੇ ਨੂੰ ਭਾਰੀ ਸੁੱਖ ਪ੍ਰਾਪਤ ਹੋਵੇਗਾ, ਤੇ ਨਾਲ ਹੀ ਫਿਰ ਬਖਸ਼ਿਸ਼ਾਂ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਜਿਨ੍ਹਾਂ ਗਾਗਰਾਂ 'ਚ ਮਹਾਰਾਜ ਦੀ ਰਾਖ ਸੰਭਾਲੀ ਹੈ ਨਾ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਗੀਠੇ ਦੀ, ਇਹ ਲੱਖੀ ਸ਼ਾਹ ਉਸੇ ਅਸਥਾਨ 'ਤੇ ਹੀ ਉਹ ਗਾਗਰਾਂ ਹਾਲਾਂ ਦੱਬੀਆਂ ਰਹਿਣ ਦੇ, ਸਮਾਂ ਆਵੇਗਾ ਭਵਿੱਖ ਦੇ ਵਿੱਚ ਜਦੋਂ ਮੇਰਾ ਵੱਖਰਾ ਮਹਾਨ ਖਾਲਸਾ ਪੰਥ ਹੋਵੇਗਾ, ਜਦੋਂ ਖਾਲਸਾ ਪ੍ਰਗਟ ਹੋਵੇਗਾ। ਇਹਨਾਂ ਗਾਗਰਾਂ ਦੇ ਕਰਕੇ ਥਾਂ ਦੀ ਪਰਖ ਕਰਕੇ, ਖੋਜ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਦਿਓਰਾ ਬਣਾਉਣਗੇ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਭਵਿੱਖ ਦੇ ਵਚਨ ਕਰ ਰਹੇ ਨੇ ਵੀ ਇਸ ਵੇਲੇ ਇਹਨਾਂ ਦੁਸ਼ਟਾਂ ਦੀ ਔਰੰਗੇ ਦੀ ਹਕੂਮਤ ਹੈ, ਜੇ ਅਸਥਾਨ ਪਹਿਲੀ ਗੱਲ ਬਣ ਨਹੀਂ ਦੇਣਗੇ, ਜੇ ਬਣ ਗਿਆ ਤਾਂ ਫਿਰ ਢਾ ਦੇਣਗੇ, ਨਰਾਦਰੀ ਕਰਨਗੇ।
ਕੋਈ ਨਹੀਂ ਉੱਥੇ ਗਾਗਰਾ ਰਹਿਣ ਦਿਓ, ਨਿਸ਼ਾਨਦੇਹੀ ਰਹੇਗੀ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਧੜ ਦਾ ਇੱਥੇ ਸੰਸਕਾਰ ਹੋਇਆ। ਮਹਾਰਾਜ ਕਹਿੰਦੇ ਜਦੋਂ ਮੇਰਾ ਖਾਲਸਾ ਪ੍ਰਗਟ ਹੋਵੇਗਾ ਉਸ ਥਾਂ 'ਤੇ ਦੇਵਰਾ ਬਣੇਗਾ, ਬਹੁਤ ਵੱਡਾ ਸਥਾਨ ਬਣੇਗਾ। ਸਤ ਸੰਗਤ ਜਥੇਦਾਰ ਬਾਬਾ ਬਘੇਲ ਸਿੰਘ ਸਾਹਿਬ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਜਾ ਕਰਕੇ ਅਤੇ ਜਿੰਨੇ ਵੀ ਗੁਰ ਅਸਥਾਨ ਬਣੇ ਹਨ ਉਹਨਾਂ ਸਾਰਿਆਂ ਦੀ ਸੇਵਾ ਜਥੇਦਾਰ ਬਾਬਾ ਬਘੇਲ ਸਿੰਘ ਜੀ ਨੇ ਕੀਤੀ ਸੀ। ਐਵੇਂ ਕਈ ਵਾਰਾਂ ਜਦੋਂ ਕਹਿ ਦਿੰਦੇ ਲੋਕ ਹਾਸਾ ਕਰਦੇ, ਇਹ ਜਿੰਨੇ ਵੀ ਅਸਥਾਨ ਬਣੇ ਨੇ ਦਿੱਲੀ ਫਤਿਹ ਕਰਕੇ ਹੀ ਬਾਬਾ ਬਘੇਲ ਸਿੰਘ ਨੇ ਬਣਾਏ ਨੇ। 30,000 ਕਰੋੜ ਜਿਹੜੀ ਹਾਲਾਂ ਵੀ ਦਿੱਲੀ ਵਿੱਚ ਹੈ, ਮੋਰੀ ਦਰਵਾਜ਼ਾ ਹੈ, ਉਹ ਹਾਲਾਂ ਵੀ ਉਹਨਾਂ ਗੁਰੂ ਕੇ ਸਿੰਘਾਂ ਦੇ ਨਾਮ ਦੇ ਉੱਤੇ ਪ੍ਰਸਿੱਧ ਹੈ। ਇੱਕ ਅਦਾਲਤ ਦਾ ਨਾਮ ਹੀ ਹੈ ਜਦੋਂ 30,000 ਗੁਰੂ ਕਾ ਖਾਲਸਾ ਉਸ ਦਿੱਲੀ ਦੇ ਵਿੱਚ, ਜਿਸ ਦਿੱਲੀ ਨੇ ਸਦਾ ਜ਼ੁਲਮ ਕੀਤਾ ਹੁਣ ਤੀਕਰ ਕਰਦੀ ਹੈ, ਉੱਥੇ ਗੁਰੂ ਕਾ ਖਾਲਸਾ ਗੱਜਿਆ ਜਾ ਕੇ ਬਾਬੇ ਬਘੇਲ ਸਿੰਘ ਦੀ ਅਗਵਾਈ ਦੇ ਵਿੱਚ। ਅਤੇ ਬਾਬਾ ਬਘੇਲ ਸਿੰਘ ਸਾਹਿਬ ਜੀ ਨੇ ਦਿੱਲੀ ਦੇ ਵਿੱਚ ਜਿੰਨੇ ਵੀ ਅਸਥਾਨ ਹੁਣ ਤੁਸੀਂ ਦਰਸ਼ਨ ਕਰਦੇ ਹੋ, ਇਹ ਦਿੱਲੀ ਰਾਜਧਾਨੀ ਜਿਹੜੀ ਦੇਸ਼ ਦੀ, ਇਹਦੇ ਵਿੱਚ ਬਾਬਾ ਬਘੇਲ ਸਿੰਘ ਸਾਹਿਬ ਜੀ ਨੇ ਦੇਹਰੇ ਬਣਾਏ। ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸਥਾਨ ਵੀ, ਉਹ ਗਾਗਰਾਂ ਜਿਹੜੀਆਂ ਸਨ ਕਿਸੇ ਬਜ਼ੁਰਗ ਦੇ ਕੋਲੋਂ ਖੋਜ ਕਰਾਈ, ਨਿਸ਼ਾਨਦੇਹੀ ਕਰਾਈ, ਜਦੋਂ ਧਰਤੀ ਪੁੱਟੀ ਮਹਾਰਾਜ ਦੇ ਅੰਗੀਠੇ ਦੀ ਜਿਹੜੀ ਰਾਖ ਸੀ ਉਹ ਤੋਂ ਪਰਖ ਕਰਕੇ ਅਸਥਾਨ ਬਣਾਇਆ। ਉਹਨਾਂ ਬਜ਼ਾਰ ਮਹਿਥਾਨ ਬਣੇ ਹੈ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਿਹੜਾ ਚਾਂਦਨੀ ਚੌਂਕ ਬਾਜ਼ਾਰ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ, ਹੇ ਭਾਈ ਲੱਖੀ ਸ਼ਾਹ, ਉੱਥੇ ਵੀ ਅਸਥਾਨ ਬਣੂਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਤੁਰਨ ਕੇ ਮੇਖ ਲਗਾਵੇ, ਤੁਰਕਾਂ ਦੇ ਸਿਰ ਦੇ ਵਿੱਚ ਅਸੀਂ ਮੇਖ ਲਾਵਾਂਗੇ, ਜਿਵੇਂ ਕਿਸੇ ਦੇ ਸਿਰ ਵਿੱਚ ਮੇਖ ਠੋਕੀ ਦੀ ਹੈ ਨਾ, ਆਕੜ ਭੰਨੀ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੇਰਾ ਖਾਲਸਾ ਤੁਰਕਾਂ ਦੇ ਸਿਰ ਵਿੱਚ ਮੇਖ ਲਾਏਗਾ। ਜਿਸ ਦਿੱਲੀ ਲਾਲ ਕਿਲ੍ਹੇ ਦੇ ਤਖ਼ਤ 'ਤੇ ਬੈਠ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਪਾਤਸ਼ਾਹ, ਕਹਿੰਦੇ ਉਹਦੇ ਸਾਹਮਣੇ ਉਹਦੇ ਸਿਰ ਦੇ ਉੱਤੇ ਮੇਖ ਕੱਢਾਂਗੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਅਸਥਾਨ ਪ੍ਰਗਟ ਕਰਕੇ। ਸਤ ਸੰਗਤ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਉੱਥੇ ਕੋਤਵਾਲੀ ਸੀ, ਮਹਾਰਾਜ ਨੂੰ ਕੈਦ ਰੱਖਿਆ। ਉਹਦੇ ਅੱਧੇ ਹਿੱਸੇ ਦੇ ਵਿੱਚ ਉਸ ਵੇਲੇ ਹਕੂਮਤ ਨੇ, ਕਾਜ਼ੀਆਂ ਮਲਾਣਿਆਂ ਨੇ ਇਹ ਭਵਿੱਖ ਦਾ ਡਰ ਮੰਨ ਕੇ ਵੀ ਮਤਾਂ ਕਿਤੇ ਉਹਨਾਂ ਦੀ ਕੋਈ ਯਾਦਗਾਰ ਬਣ ਜਾਵੇ, ਉਹਨਾਂ ਮਸੀਤ ਬਣਾ ਦਿੱਤੀ। ਮਸੀਤ ਬਣਾ ਦਿੱਤੀ ਵੀ ਮਸੀਤ ਬਣੀ ਹੋਊਗੀ, ਕੋਈ ਆਪੇ ਹੀ ਇੱਧਰ ਆਊਗਾ ਨਾ। ਪਰ ਜਦੋਂ ਜਥੇਦਾਰ ਬਾਬਾ ਬਘੇਲ ਸਿੰਘ ਜੀ ਗਏ ਫਿਰ ਉਹਨਾਂ ਨੇ ਮਸੀਤ ਢਾ ਦਿੱਤੀ। ਜਿਹੜੇ ਕਾਜ਼ੀ ਮੌਲਾਣੇ ਦਿੱਲੀ ਵਿੱਚ ਵਿਰੋਧ ਕਰਦੇ ਸਨ ਉਹਨਾਂ ਦੇ ਘਰਾਂ ਵਿੱਚ ਜਾ ਕੇ ਧੌਣ 'ਤੇ ਗੋਡਾ ਰੱਖਿਆ ਜਥੇਦਾਰ ਜੀ ਨੇ, ਅਤੇ ਕਾਗਜ਼ 'ਤੇ ਲਿਖਾਇਆ ਵੀ ਇੱਥੇ ਲਿਖ ਕੇ ਦਿਉ ਵੀ ਸਾਨੂੰ ਕੋਈ ਇਤਰਾਜ਼ ਨਹੀਂ ਗੁਰੂ ਸਾਹਿਬ ਦਾ ਸਥਾਨ ਬਣਾਉਣ ਲਈ। ਅਤੇ ਬਾਬਾ ਬਘੇਲ ਸਿੰਘ ਜੀ ਨੇ ਉਹਨਾਂ ਸਭ ਕਾਜ਼ੀਆਂ ਦੇ ਘਰਾਂ 'ਚ ਜਾ ਕੇ ਉਹਨਾਂ ਦੀ ਧੌਣ 'ਤੇ ਗੋਡਾ ਰੱਖ ਕੇ ਕਾਗਜ਼ 'ਤੇ ਦਸਤਖਤ ਕਰਾਏ, ਹਾਮੀ ਕਰਵਾਈ, ਉਹਨਾਂ ਕੋਲ ਹਮਾਇਤ ਲਿਖਾਈ ਵੀ ਇਹ ਅਸਥਾਨ ਜਿਹੜਾ ਹੈ ਅਸੀਂ ਗੁਰੂ ਕੇ ਖਾਲਸੇ ਨੂੰ ਅਰਪਣ ਕਰਦੇ ਹਾਂ। ਨਹੀਂ ਤਾਂ ਉੱਥੇ ਆਪਣਾ ਕੀ ਸੀ, ਗੁਰੂ ਕੇ ਖਾਲਸੇ ਨੇ ਐਵੇਂ ਉਹਨਾਂ ਦੁਸ਼ਟਾਂ ਦੇ ਕੋਲੋਂ ਫਿਰ ਅਸਥਾਨ ਜਿਹੜੇ ਆ ਧੌਣ 'ਤੇ ਗੋਡਾ ਰੱਖ ਕੇ ਲਏ ਆ। ਦਿੱਲੀ ਦੇ ਵਿੱਚ ਬਹੁਤ ਧਰਤੀ ਗੁਰ ਅਸਥਾਨਾਂ ਦੇ ਨਾਂ ਦੇ ਉੱਤੇ ਦਿੱਲੀ ਸ਼ਹਿਰ ਦੇ ਵਿੱਚ ਜੋ ਹੈ ਉਹ ਖਾਲਸੇ ਨੇ ਜਾ ਕੇ ਮੁਗਲਾਂ ਦੇ ਕੋਲੋਂ ਇੱਦਾਂ ਪ੍ਰਗਟ ਕੀਤੀ ਹੈ ਅਤੇ ਲਿਖਾ ਕੇ ਫਿਰ ਉਹ ਮਸੀਤ ਢਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਜਿੱਥੇ ਖੂਹੀ 'ਤੇ ਇਸ਼ਨਾਨ ਕੀਤਾ, ਜਿੱਥੇ ਮਹਾਰਾਜ ਸਾਹਿਬ ਜੀ ਦੇ ਧੜ ਦਾ ਜਿੱਥੇ ਮਹਾਰਾਜ ਨੂੰ ਸ਼ਹੀਦ ਕੀਤਾ, ਸੀਸ ਮਹਾਰਾਜ ਦਾ ਧੜ ਨਾਲੋਂ ਉਤਾਰਿਆ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਬੋਰਡ ਦੇ ਹੇਠਾਂ ਬਰਾਜ ਕੇ ਬਾਣੀ ਪੜ੍ਹੀ, ਉਹ ਅਸਥਾਨ ਬਾਬਾ ਬਘੇਲ ਸਿੰਘ ਸਾਹਿਬ ਜੀ ਨੇ ਪ੍ਰਗਟ ਕੀਤਾ। ਭਾਵੇਂ ਕਿ ਉਹ ਬੋਹੜ ਵਾਲਾ ਜਿਹੜਾ ਥਾਂ ਹੈ ਉਹ ਸੇਵਾ ਕਰਦਿਆਂ ਹੋਇਆਂ ਸੰਭਾਲ ਨਹੀਂ ਸਕੇ ਸਿੱਖ, ਅਤੇ ਉਹ ਬੋਹੜ ਪਹਿਲਾਂ ਸੁੱਕ ਗਿਆ ਫਿਰ ਵੱਢ ਦਿੱਤਾ, ਪਰ ਖੂਹੀ ਹਾਲਾਂ ਵੀ ਉੱਥੇ ਯਾਦਗਾਰੀ ਹੈ। ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੇ ਭਵਿੱਖ ਦੇ ਬਚਨ ਕੀਤੇ, ਇਹ ਲੱਖੀ ਸ਼ਾਹ ਵਣਜਾਰਾ ਜੀ, ਤੁਰਕਾਂ ਦੇ ਸਿਰ ਵਿੱਚ ਮੇਘ ਠੋਕਾਂਗੇ ਅਸੀਂ, ਸਭ ਸਿੱਖ ਸੰਗਤਾਂ ਗੁਰਸਥਾਨਾਂ ਦੀ ਆਪ ਪੂਜਾ ਕਰਨਗੀਆਂ, ਹੋਰਾਂ ਦੇ ਕੋਲੋਂ ਵੀ ਪੂਜਾ ਕਰਾਉਣਗੀਆਂ, ਸਮਾਂ ਲੈਣ ਦਿਓ। ਜਦੋਂ ਸਮਾਂ ਆਵੇਗਾ, ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਸਾਰੀ ਦੁਨੀਆਂ ਵੇਖੂ ਆਪਣੀਆਂ ਅੱਖਾਂ ਦੇ ਨਾਲ, ਦਿੱਲੀ ਸ਼ਹਿਰ ਦੇ ਵਿੱਚ ਗੁਰੂ ਘਰ ਬਣਨਗੇ, ਗੁਰਦੁਆਰੇ ਬਣਨਗੇ, ਜਿਹੜੀ ਦਿੱਲੀ ਗੁਰੂ ਕੇ ਸਿੱਖਾਂ ਦੇ ਖੂਨ ਦੀ ਤਿਹਾਈ ਹੈ ਉਸ ਦਿੱਲੀ ਦੇ ਵਿੱਚ ਗੁਰਦੁਆਰੇ ਬਣਨਗੇ, ਗੁਰਸਥਾਨ ਬਣਨਗੇ। ਸਾਧ ਸੰਗਤ,
22 ਦੇ ਕਰੀਬ ਅਸਥਾਨ ਹੈ ਨੇ, ਜਿਹੜੇ 13 ਮੁੱਖ ਅਸਥਾਨ ਨੇ, ਜਿਹੜੇ ਇਤਿਹਾਸ ਤੋਂ ਬਗੈਰ ਤਾਂ ਬਹੁਤੇ ਗੁਰਦੁਆਰੇ ਨੇ, 13 ਇਤਿਹਾਸਕ ਮੁੱਖ ਅਸਥਾਨ ਨੇ, ਜਿਨ੍ਹਾਂ ਦੇ ਵਿੱਚੋਂ ਰਕਾਬਗੰਜ, ਸੀਸਗੰਜ, ਬਾਲਾ ਸਾਹਿਬ ਅਤੇ ਬੰਗਲਾ ਸਾਹਿਬ, ਮੋਤੀ ਬਾਗ, ਮਜਨੂੰ ਟਿੱਲਾ, ਨਾਨਕ ਪਿਆਓ ਆਦਿਕ, ਇਸ ਤਰ੍ਹਾਂ 13 ਗੁਰਦੁਆਰੇ ਜਿਹੜੇ ਹਨ, ਬਾਬਾ ਬਘੇਲ ਸਿੰਘ ਜੀ ਨੇ ਉਹਨਾਂ ਨੂੰ ਸੰਖਮਰਮਰ ਲਵਾਇਆ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਉੱਥੇ ਫਿਰ ਸੋਨਾ ਲਾ ਕੇ ਸੇਵਾ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਭਵਿੱਖ ਦਾ ਬਚਨ ਜਿਹੜਾ ਸੀ ਉਹ ਪੂਰਾ ਕਰ ਵਿਖਾਇਆ ਵੀ ਦਿੱਲੀ 'ਚ ਗੁਰਦੁਆਰੇ ਬਣਨਗੇ, ਲੋਕ ਵੇਖਣਗੇ, ਦੁਨੀਆ ਵੇਖੇਗੀ। ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਨੇ ਭਵਿੱਖ ਦੇ ਜਦੋਂ ਬਚਨ ਕਹੇ, ਫਿਰ ਉਹ ਦਿੱਲੀ ਦੇ ਸਿੱਖ ਜਿਹੜੇ ਸਨ ਉਹ ਮਹਾਰਾਜ ਸਾਹਿਬ ਜੀ ਨੂੰ ਫਿਰ ਹੋਰ ਸਾਖੀ ਸੁਣਾਉਣ ਲੱਗੇ। ਹੇ ਮਹਾਰਾਜ, ਤੁਸੀਂ ਤਾਂ ਕਹਿ ਰਹੇ ਹੋ ਵੀ ਭਵਿੱਖ ਵਿੱਚ ਪ੍ਰਤਾਪ ਵਧੇਗਾ, ਪਰ ਤੁਹਾਡੀ ਐਸੀ ਕਿਰਪਾ ਵਰਤੀ ਆ ਵੀ ਦਿੱਲੀ ਵਿੱਚ ਤਾਂ ਬਾਦਸ਼ਾਹ ਦੇ ਉੱਤੇ ਹੁਣੇ ਹੀ ਪ੍ਰਤਾਪ ਦਾ ਪ੍ਰਭਾਵ ਪੈ ਗਿਆ ਹੈ। ਮਹਾਰਾਜ ਕਹਿੰਦੇ ਉਹ ਕਿਵੇਂ, ਸਾਰੀ ਗੱਲ ਖੋਲ ਕੇ ਦੱਸੋ। ਤੇ ਸਿੱਖ ਕਹਿਣ ਲੱਗੇ, ਮਹਾਰਾਜ ਅਸੀਂ ਉੱਥੋਂ ਪਤਾ ਕੀਤਾ ਹੈ ਜਦੋਂ ਦਾ ਔਰੰਗਜ਼ੇਬ ਬਾਦਸ਼ਾਹ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਹੈ, ਉਹਦੇ ਦਿਲ ਵਿੱਚ ਬੜੇ ਹੌਲ ਪੈ ਰਹੇ ਨੇ, ਬੜਾ ਘਾਬਰਿਆ, ਬੜਾ ਔਰੰਗਜ਼ੇਬ ਡਰ ਰਿਹਾ ਹੈ। ਬਸ ਇੱਕ ਰਾਤ ਮਹਾਰਾਜ ਜਿਵੇਂ ਕਿਵੇਂ ਦਿੱਲੀ ਸ਼ਹਿਰ ਵਿੱਚ ਆਪਣੇ ਘਰ ਦੇ ਵਿੱਚ ਔਰੰਗਜ਼ੇਬ ਸੁੱਤਾ, ਉਸ ਤੋਂ ਬਾਅਦ ਹੋਰ ਕੋਈ ਵੀ ਰਾਤ ਦਿੱਲੀ ਦੇ ਵਿੱਚ ਨਹੀਂ ਸੌਂ ਸਕਿਆ, ਉਹਨੂੰ ਦਿੱਲੀ ਦੇ ਵਿੱਚ ਚੈਨ ਨਹੀਂ ਆਇਆ ਔਰੰਗਜ਼ੇਬ ਬਾਦਸ਼ਾਹ ਨੂੰ। ਮੰਦਰ ਕੋਈ ਮਹਾਰਾਜ ਬਾਰ ਬਾਰ ਬਾਗ ਹੈ ਦਿੱਲੀ ਸ਼ਹਿਰ ਤੋਂ ਬਹੁਤ ਵੱਡਾ, ਉੱਥੇ ਬਾਦਸ਼ਾਹ ਦਾ ਕੋਈ ਘਰ, ਕੋਈ ਬੰਗਲਾ, ਕੋਈ ਮੰਦਿਰ ਬਣਿਆ ਹੋਇਆ ਏ। ਰਾਤ ਦੇ ਸਮੇਂ ਦਿੱਲੀ ਤੋਂ ਬਾਹਰ ਜਾ ਕੇ ਉਸ ਬਾਗ ਦੇ ਵਿੱਚ, ਉਸ ਘਰ ਦੇ ਵਿੱਚ ਔਰੰਗਜ਼ੇਬ ਸੌਂਦਾ ਹੈ। ਫਿਰ ਮਹਾਰਾਜ ਏਕ ਥਾਨ ਨਿਸ ਦੁਤੀਏ ਨਾ ਸੋਵੈ, ਜਿਹੜੇ ਕਮਰੇ 'ਚ ਇੱਕ ਰਾਤ ਕੋਠੇ 'ਚ ਸੌਂਦਾ ਔਰੰਗਜ਼ੇਬ, ਦੂਸਰੀ ਰਾਤ ਉੱਥੇ ਨਹੀਂ ਸੌਂਦਾ, ਆਪਣਾ ਆਸਣ, ਆਪਣਾ ਮੰਜਾ ਦੂਜੇ ਥਾਂ ਤੇ ਲੈ ਜਾਂਦਾ ਏ। ਬਸ ਆਪਣੇ ਵਸਣ ਲਈ ਰੋਜ਼ ਕੋਈ ਨਵੀਂ ਥਾਂ ਲੱਭਦਾ ਰਹਿੰਦਾ ਹੈ, ਤੇ ਜਦੋਂ ਦਿਨ ਚੜ੍ਹਦਾ ਹੈ, ਸੂਰਜ ਉਦੇ ਹੋਣ ਤੋਂ ਬਾਅਦ ਲਾਲ ਕਿਲੇ ਦੇ ਵਿੱਚ ਆ ਕੇ ਪ੍ਰਵੇਸ਼ ਕਰਦਾ, ਰਾਤ ਨੂੰ ਨਹੀਂ ਮਹਾਰਾਜ ਦਿੱਲੀ ਵਿੱਚ ਠਹਿਰਦਾ, ਕਿਉਂਕਿ ਉਹ ਪਿੱਛੇ ਆਪਾਂ ਉਹ ਸਾਖੀ ਸੋਹਣਾ ਏ ਨਾ, ਜਦੋਂ ਔਰੰਗਜ਼ੇਬ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਕੇ ਅਤੇ ਰਾਤ ਮਹਿਲਾਂ ਵਿੱਚ ਸੁੱਤਾ, ਸ਼ਹੀਦ ਭਾਈ ਮਤੀ ਦਾਸ ਜੀ ਦੀਵਾਨ ਜੋ ਗੁਰੂ ਘਰ ਦੇ, ਉਹਨਾਂ ਨੇ ਆ ਕਰਕੇ ਇਸਦਾ ਮੰਜਾ ਫੜ ਕੇ ਇੱਕ ਪਾਸੇ ਮੂਧਾ ਮਾਰ ਦਿੱਤਾ, ਥੱਲੇ ਡਿੱਗ ਪਿਆ, ਬੜਬੜਾ ਕੇ, ਹੜਬੜਾ ਕੇ ਘਾਬਰ ਕੇ ਉੱਠਿਆ, ਅਤੇ ਕੰਨਾਂ ਜਿਹਨੂੰ ਇਹ ਆਵਾਜ਼ ਸੁਣੀ ਵੀ ਜੇ ਅੱਜ ਤੋਂ ਬਾਅਦ ਦਿੱਲੀ ਵਿੱਚ ਸੁੱਤਾ ਨਾ ਰਾਤ ਤਾਂ ਤੈਨੂੰ ਮਾਰ ਦੂੰ ਇੱਥੇ, ਅਤੇ ਮਾਰ ਤਾਂ ਮੈਂ ਹੁਣੇ ਵੀ ਦਿੰਦਾ ਪਰ ਗੁਰੂ ਤੇਗ ਬਹਾਦਰ ਸਾਹਿਬ ਦਾ ਡਰ ਹੈ ਮੈਨੂੰ, ਕਿਉਂਕਿ ਮੈਂ ਸਿੱਖ ਜੂ ਉਹਨਾਂ ਦਾ ਹੈ, ਇਹ ਨਾ ਹੋਵੇ ਵੀ ਮਹਾਰਾਜ ਮੇਰੇ 'ਤੇ ਕਰੋਪ ਹੋਣ। ਅਤੇ ਔਰੰਗਜ਼ੇਬ ਐਸਾ ਘਾਬਰਿਆ, ਰਾਤ ਸਿਪਾਹੀਆਂ ਨੂੰ ਪਹਿਰੇ 'ਤੇ ਖਿਲਾਰ ਕੇ ਜਿਵੇਂ ਕਿਵੇਂ ਰਾਤ ਲੰਘਾਈ, ਕਿਸੇ ਨੂੰ ਦੱਸਿਆ ਕੁਝ ਨਾ, ਡਰਦੇ ਨੇ ਵੀ ਲੋਕ ਆਖਣਗੇ ਲੈ ਬਾਦਸ਼ਾਹ ਡਰਦਾ ਹੁਣ, ਪਹਿਲਾਂ ਪਾਪ ਕੀਤਾ। ਅਤੇ ਉਸ ਤੋਂ ਬਾਅਦ ਅਗਲੀ ਜਿਹੜੀ ਰਾਤ ਹੈ ਉਹ ਦਿੱਲੀ ਤੋਂ ਬਾਹਰ ਹੀ ਸੁੱਤਾ ਏ ਬਾਦਸ਼ਾਹ, ਸੀ ਬਾਰ ਬਾਰ ਵੀ ਬਣੇ ਹੋਏ ਸਨ ਘਰ ਮਕਾਨ, ਅਤੇ ਇੱਥੇ ਦਿੱਲੀ ਦੇ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਹੀ ਸਾਖੀ ਦੱਸ ਰਹੇ ਨੇ, ਮਹਾਰਾਜ ਭਵਿੱਖ ਵਿੱਚ ਤਾਂ ਜਿਹੜਾ ਪ੍ਰਤਾਪ ਤੁਹਾਡੇ ਖਾਲਸਾ ਦਾ ਹੋਵੇਗਾ ਸੋ ਹੋਵੇਗਾ, ਪਰ ਹੁਣ ਹੀ ਬੜਾ ਤੇਜ਼ ਪ੍ਰਤਾਪ ਹੋ ਗਿਆ ਹੈ ਔਰੰਗਜ਼ੇਬ ਬਾਦਸ਼ਾਹ। ਉਸ ਦਿਨ ਤੋਂ ਬਾਅਦ ਇੱਕ ਰਾਤ ਵੀ ਦਿੱਲੀ ਵਿੱਚ ਨਹੀਂ ਸੌਂ ਸਕਿਆ, ਬਾਹਰ ਵੀ ਜਿੱਥੇ ਸੌਂਦਾ ਹੈ ਉਹ ਦੂਜੀ ਦਿਨ ਉੱਥੇ ਨਹੀਂ ਸੌਂਦਾ, ਉੱਥੋਂ ਥਾਂ ਬਦਲ ਬਦਲ ਕੇ ਸੌਂਦਾ ਏ, ਦਿਨ ਚੜ੍ਹੇ ਦਿੱਲੀ ਵਿੱਚ ਲਾਲ ਕਿਲੇ 'ਚ ਪ੍ਰਵੇਸ਼ ਕਰਦਾ ਹੈ, ਦਿਨ ਦੇ ਸਮੇਂ ਆਪਣੇ ਰਾਜ ਸਾਜ ਦੇ ਜਿੰਨੇ ਵੀ ਕੰਮ ਕਾਜ ਕਰਦਾ ਏ, ਰਾਤ ਪੈਂਦੀ ਹੈ ਤੇ ਦਿੱਲੀ 'ਚ ਰਾਤ ਪੈਣ ਤੋਂ ਪਹਿਲਾਂ ਹੀ ਨਿਕਲ ਕੇ ਮਹਾਰਾਜ ਬਾਹਰ ਚਲਿਆ ਜਾਂਦਾ ਹੈ ਸ਼ਹਿਰ ਤੋਂ।
ਡਰ ਧਾਰ ਕੇ ਹੋਰ ਥਾਂ ਤੇ ਸੌਂਦਾ ਹੈ ਰਾਤ ਨੂੰ, ਕਹਿੰਦੇ ਨੀਂਦ ਨਹੀਂ ਉਹ ਔਰੰਗਜ਼ੇਬ ਨੂੰ ਆਉਂਦੀ ਚੰਗੀ ਤਰ੍ਹਾਂ। ਤੇ ਹੁਣ ਮਹਾਰਾਜ ਸਾਨੂੰ ਐਵੇਂ ਵੀ ਕੰਨ ਸੁਆ ਪੈ ਰਹੀਆਂ, ਏਦਾਂ ਲੱਗਦਾ ਹੈ ਵੀ ਹੁਣ ਦਿੱਲੀ 'ਚ ਨਹੀਂ ਰਹੇਗਾ, ਕਿਸੇ ਦੇਸ਼ 'ਤੇ ਫੌਜ ਲੈ ਕੇ ਮੁਹਿੰਮ ਲੈ ਕੇ ਚੜ੍ਹਾਈ ਕਰੇਗਾ, ਕਿਉਂਕਿ ਰੋਜ਼ ਹੀ ਤਿਆਰੀ ਕਰਦਾ ਹੈ। ਲੱਖੀ ਸ਼ਾਹ ਬਣਜਾਰਾ ਜਿਹੜਾ ਹੈ ਇਹ ਜਾਂਦਾ ਸੀ ਨਾ ਕਾਰਜ ਕਰਨ ਲਈ ਸਰਕਾਰ ਦੇ ਕੋਲ, ਵੀ ਜੋ ਵਪਾਰ ਕਰਦੇ ਆ ਸੌਦਾ ਪੱਤਾ ਇੱਥੋਂ ਹੀ ਜਾਂਦਾ ਸੀ ਸਿਪਾਹੀਆਂ ਦਾ, ਉਹ ਸਿਪਾਹੀਆਂ ਨਾਲ ਗੱਲਬਾਤ ਕਰਨ ਕਰਕੇ ਇਹਨੂੰ ਖਬਰ ਮਿਲਦੀ ਸੀ ਅੰਦਰ ਦੀ ਵੀ ਮਹਾਰਾਜ ਉਹ ਜਾਣਿਆ ਜਾਂਦਾ ਹੈ ਵੀ ਔਰੰਗਜ਼ੇਬ ਬਾਦਸ਼ਾਹ ਜਿਹੜਾ ਹੈ ਇਹ ਦਿੱਲੀ ਵਿੱਚ ਨਹੀਂ ਰਹੇਗਾ, ਇਹ ਦਿੱਲੀ ਤੋਂ ਹੁਣ ਕਦੇ ਮੁਹਿੰਮ ਲੈ ਕੇ ਫੌਜ ਲੈ ਕੇ ਚੜ੍ਹ ਕੇ ਜਾਵੇਗਾ। ਜਦੋਂ ਦਿੱਲੀ ਦੇ ਸਿੱਖਾਂ ਨੇ ਇਹ ਗੱਲ ਕਹੀ ਵੀ ਔਰੰਗਜ਼ੇਬ ਡਰਦਾ ਇੱਥੇ ਸੌਂਦਾ ਨਹੀਂ ਤੇ ਦਿੱਲੀ ਤੋਂ ਕਿਤੇ ਦੂਰ ਜਾਣ ਦੀ ਸੋਚ ਰਿਹਾ ਹੈ, ਕਿਰਪਾਲ ਚਿਤ ਸੰਸੇ ਲਾਇਓ। ਉਸ ਵੇਲੇ ਜੋ ਮਹਾਰਾਜ ਦੇ ਮਾਮਾ ਕਿਰਪਾਲ ਚੰਦ ਸੀ ਉਹ ਸੁਣ ਕੇ ਬੜੇ ਸੰਸੇ ਜੇ ਫਿਕਰ ਜਿਹਾ ਕੀਤਾ ਉਹਨਾਂ ਨੇ, ਕਹਿਣ ਲੱਗੇ ਹੇ ਦਿੱਲੀ ਦੇ ਗੁਰਸਿੱਖੋ ਸਾਰੀ ਗੱਲ ਖੋਲ ਕੇ ਦੱਸੋ ਜਿਹੜੀ ਆ ਦਿੱਲੀ ਤੋਂ ਕਿਤੇ ਫੌਜ ਲੈ ਕੇ ਜਾਣ ਵਾਲੀ ਬਾਦਸ਼ਾਹ ਦੀ। ਪਾਤਕ ਕਰਮਾ ਕਿਤ ਹੋਂ ਪਿਆ ਤੇ, ਪਾਤਕ ਕਰਮਾ ਪਾਪ ਕਰਮਾ, ਪਾਪ ਕਰਮ ਕਰਨ ਵਾਲਾ ਪਾਪੀ ਦੇ ਔਰੰਗਜ਼ੇਬ ਫੌਜ ਲੈ ਕੇ ਕਿਧਰ ਨੂੰ ਪ੍ਰਿਆਤੀ ਕਿਧਰ ਨੂੰ ਜਾਂਦਾ ਹੈ, ਕਿਹੜੇ ਪਾਸੇ ਜਾਣਾ ਚਾਹੁੰਦਾ ਹੈ? ਪੂਰਬ ਵੱਲ ਜਾਏਗਾ, ਪੱਛਮ ਵੱਲ ਨੂੰ ਜਾਏਗਾ ਜਾਂ ਦੱਖਣ ਵੱਲ ਜਾਵੇਗਾ? ਦੱਸੋ ਕਿਹੜੇ ਪਾਸੇ ਜੰਗ ਦਾ ਕੰਮ ਆਣ ਪਿਆ ਹੈ ਔਰੰਗਜ਼ੇਬ ਨੂੰ, ਜਿਸ ਕਰਕੇ ਦੁਸ਼ਟ ਦਿੱਲੀ ਤੋਂ ਫੌਜ ਲੈ ਕੇ ਆਪਣਾ ਪ੍ਰਸਥਾਨ ਕਰਕੇ ਚੱਲਿਆ ਚੜ੍ਹਾਈ ਕਰਕੇ ਮੁਹਿੰਮ ਕਰਕੇ। ਦੱਸੋ ਵੀ ਕਿਹਦੇ ਤੇ ਚੜ੍ਹਾਈ ਕਰਨੀ ਤੇ ਕਿਹੜੇ ਪਾਸੇ ਜਾਣਾ ਹੈ? ਇਸ ਕੋ ਸਤਿਗੁਰ ਸਭ ਕੁਛ ਹਾਨੇ ਦੇ ਨਾਲ ਹੀ ਗੁੱਸੇ ਵਿੱਚ ਕਿਰਪਾਲ ਚੰਦ ਜੀ ਕਹਿਣ ਲੱਗੇ ਇਹ ਦੁਸ਼ਟ ਹੁਣ ਭੱਜਦਾ ਕਿੱਥੇ ਆ? ਗੁਰੂ ਤੇਗ ਬਹਾਦਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਇਹਦਾ ਸਾਰਾ ਕੁਝ ਹੀ ਨਾਸ਼ ਕਰ ਦੇਣਗੇ ਰਾਜ ਭਾਗ। ਜਦੋਂ ਕਿਰਪਾਲ ਚੰਦ ਜੀ ਨੇ ਪੁੱਛਿਆ ਵੀ ਔਰੰਗਜ਼ੇਬ ਚੱਲਿਆ ਕਿੱਧਰ ਹੈ ਫੌਜ ਲੈ ਕੇ, ਤਾਂ ਦਿਲਵਾਲੀ ਸਿੱਖ ਦਿੱਲੀ ਦੇ ਸਿੱਖ ਕਹਿਣ ਲੱਗੇ ਹੱਥ ਜੋੜ ਕੇ, ਕਹਿੰਦੇ ਹੇ ਕਿਰਪਾਲ ਚੰਦ ਜੀ, ਹੇ ਗੁਰੂ ਗੋਬਿੰਦ ਸਿੰਘ ਜੀ, ਜਿਹੜਾ ਖੋਟੀ ਚਾਲ ਚੱਲਣ ਵਾਲਾ ਔਰੰਗਜ਼ੇਬ ਹੈ ਉਹਦੀ ਸਾਖੀ ਦੱਸਦੇ ਆ ਵੀ ਕਿਉਂ ਚੱਲਿਆ ਹੈ, ਕਿਉਂਕਿ ਜਿਹੜਾ ਇਹਦਾ ਪਿਓ ਸੀ ਨਾ ਸ਼ਾਹਜਹਾਨ ਉਹ ਰਾਜਨੀਤੀ ਚੰਗੀ ਕਰਨੀ ਜਾਣਦਾ ਸੀ, ਉਹਨੂੰ ਪਤਾ ਸੀ ਵੀ ਕਿਵੇਂ ਰਾਜਨੀਤੀ ਕਰਨੀ ਹੈ। ਤੇ ਮਹਾਰਾਜ ਹੇ ਕਿਰਪਾਲ ਚੰਦ ਜੀ, ਜਿਵੇਂ ਸ਼ਾਹਜਹਾਨ ਬਾਦਸ਼ਾਹ ਆਪ ਨੀਤੀਵਾਨ ਹੋ ਕੇ ਨੇਤੀ ਵਰਤਦਾ ਰਿਹਾ, ਚੰਗਾ ਮਾੜਾ ਪਛਾਣ ਲੈਂਦਾ ਸੀ, ਉਹਨੂੰ ਜਦੋਂ ਇਹ ਔਰੰਗਜ਼ੇਬ ਨੇ ਆਪਣੇ ਬਾਪ ਸ਼ਾਹਜਹਾਨ ਨੂੰ ਫੜ ਕੇ ਕੈਦ ਵਿੱਚ ਪਾ ਲਿਆ, ਭਾਵੇਂ ਨੇ ਉੱਥੇ ਸ਼ਾਹਜਹਾਨ ਤੇ ਜ਼ੁਲਮ ਹੀ ਕੀਤਾ ਪਰ ਫੇਰ ਵੀ ਉਹਨੇ ਮਰਦੇ ਹੋਏ ਨੇ ਔਰੰਗਜ਼ੇਬ ਨੂੰ ਆਪਣੇ ਪੁੱਤਰ ਨੂੰ ਕਹਿਣਾ ਕੀਤਾ, ਫੇਰ ਵੀ ਇਹਨੇ ਭਲੇ ਦੀ ਗੱਲ ਕਹਿ ਗਿਆ ਵੀ ਹੇ ਪੁੱਤਰ ਔਰੰਗਜ਼ੇਬ, ਜਿੰਨੀ ਤਨਖਾਹ ਹੁਣ ਫੌਜ ਦੇ ਵਿੱਚ ਰਹਿਣ ਵਾਲੇ ਸਿਪਾਹੀ ਜਵਾਨ ਲੈਂਦੇ ਹਨ, ਇੱਕ ਮੇਰੀ ਗੱਲ ਪੱਲੇ ਬੰਨ ਲਈ, ਜੇ ਤੂੰ ਆਪਣਾ ਭਲਾ ਚਾਹੁੰਦਾ ਏ ਤਾਂ ਇਸ ਤੋਂ ਕਦੀ ਸਿਪਾਹੀਆਂ ਦੀ ਤਨਖਾਹ ਘੱਟ ਨਾ ਕਰੀ, ਪੈਸੇ ਦੇਣੇ ਘੱਟ ਨਾ ਕਰ ਦਵੀਂ। ਦੂਜੀ ਗੱਲ ਸ਼ਾਹਜਹਾਨ ਨੇ ਕਹੀ ਸੀ ਇਹ ਹਿੰਦੂ ਵੀ ਇੱਥੇ ਰਹਿੰਦੇ ਹਨ, ਇਹਨਾਂ ਹਿੰਦੂਆਂ ਦਾ ਧਰਮ ਕਦੀ ਵਿਗਾੜੀ ਨਾ, ਇਹਨਾਂ ਦਾ ਧਰਮ ਨਾ ਖਰਾਬ ਕਰੀ, ਜਿਵੇਂ ਮੁਸਲਮਾਨ ਨੇ ਐਵੇਂ ਹੀ ਹਿੰਦੂਆਂ ਨੂੰ ਜਾਣ ਕੇ ਇੱਕੋ ਜਿਹਾ ਇਹਨਾਂ ਦੀ ਪਾਲਣਾ ਕਰੀ, ਸਾਰਿਆਂ ਲਈ ਸਾਂਝਾ ਬਾਦਸ਼ਾਹ ਬਣ ਕੇ ਰਹੀ। ਤੇ ਤੀਸਰੀ ਗੱਲ ਕਹੀ ਸੀ ਦੱਖਣ ਦੇਸ਼ ਦੇ ਵਿੱਚ ਇੱਕ ਤਾਨੇ ਸ਼ਾਹ ਨਾਮ ਦਾ ਜਿਹੜਾ ਪਾਤਸ਼ਾਹ ਰਾਜਾ ਰਹਿੰਦਾ ਹੈ, ਉਹਦੇ ਉੱਤੇ ਕਦੀ ਵੀ ਕਹਿੰਦੇ ਵੀ ਚੜ੍ਹ ਕੇ ਮੁਹਿੰਮ ਨਾ ਕਰੀ। ਦੱਖਣ ਦੇ ਵਿੱਚ ਸਾਰ ਸੰਗਤ ਕੁਝ ਮੁਸਲਮਾਨੀ ਰਿਆਸਤਾਂ 'ਚ ਸਨ, ਜਿਨ੍ਹਾਂ 'ਚੋਂ ਇੱਕ ਦੀ ਰਾਜਧਾਨੀ ਗੋਲਕੰਡਾ ਸੀ, ਇਹਦਾ ਨਾਮ ਸੀ ਤਾਨੇ ਸ਼ਾਹ, ਅਤੇ ਇਹਦਾ ਰਾਜ ਜਿਹੜਾ ਔਰੰਗਜ਼ੇਬ ਨੇ ਖਤਮ ਕੀਤਾ। ਸੰਗਤ ਉਹੀ ਦੱਸ ਰਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਪਾਤਸ਼ਾਹ ਔਰੰਗਜ਼ੇਬ ਦੇ ਪਿਓ ਨੇ ਇਹਨੂੰ ਮਰਨ ਤੋਂ ਪਹਿਲਾਂ ਕਿਹਾ ਸੀ ਵੀ ਇੱਕ ਫੌਜ ਦੀ ਤਨਖਾਹ ਨਾ ਘਟਾਵੀਂ, ਇੱਕ ਹਿੰਦੂਆਂ ਦਾ ਧਰਮ ਨਾ ਵਿਗਾੜੀ, ਮੁਸਲਮਾਨ ਹਿੰਦੂਆਂ ਨੂੰ ਇੱਕੋ ਜਿਹਾ ਰੱਖੀ,
ते तीसरा ताने शाह जेड़ा है दखण विच राज करदा उहदे नाल कदी भी पंगा ना लवी उहदा राज ना कदी नाश करी कदी भी उधर नूं फौज लै करके मुहिम लै के ना जावी इतिहादक होर भी कई गल्लां कहियां दसियां कवि जी कहिंदे भी मैं कादे वास्ते बहुतियां गल्लां इह दसां क्योंकि प्रसंग बहुता लम्मा हो जाएगा जो शाहजहां ने औरंगजेब नूं कहा संगत गुरु गोबिंद सिंह महाराज नूं कहिंदी महाराज जदों शाहजहां ने इहदे बाप ने औरंगजेब ने इहनूं इह सिख्या दित्ती तां सुण के बड़ा खुणस खाधी इहने बड़ा लाल पीला होया औरंगजेब पुछण लगा भी की मेरे दोष लखे आ भी मैनूं राज नहीं करन आउंदा मैनूं सिख्या दिंदा तूं वड्डा ते फिर नाल ही महाराज औरंगजेब दुष्ट अपने बाप नूं कहिंदा जिहड़ियां गल्लां तों तूं वरजदा ना इह तां हुण मैं जरूर करूंगा ਉੱਦਾਂ ਭਾਵੇਂ ਨਾ ਕਰਦਾ ਪਰ ਜੇ ਤੂੰ ਕਿਹਾ ਤਾਂ ਮੈਂ ਜ਼ਰੂਰ ਇਸੇ ਤਰ੍ਹਾਂ ਹੀ ਕਰਾਂਗਾ ਜਿਨ੍ਹਾਂ ਗੱਲਾਂ ਤੋਂ ਤੂੰ ਰੋਕਿਆ ਹੈ ਮੈਂ ਕਿਸੇ ਦੇ ਅਨੁਸਾਰ ਹੀ ਨਹੀਂ ਵਰਤਣਾ ਸਾਰੇ ਜਗਤ ਨੂੰ ਆਪਣੀ ਮਰਜ਼ੀ ਅਨੁਸਾਰ ਆਪਣੀ ਇੱਛਾ ਅਨੁਸਾਰ ਚਲਾਵਾਂਗਾ ਹੇ ਮਹਾਰਾਜ ਔਰੰਗਜ਼ੇਬ ਦੀ ਇਹ ਗੱਲ ਸੁਣ ਕੇ ਸ਼ਾਹਜਹਾਂ ਨੇ ਫਿਰ ਇਹਨੂੰ ਸਮਝਾਉਣਾ ਕੀਤਾ ਹੇ ਪੁੱਤਰ ਔਰੰਗਜ਼ੇਬ ਜੇ ਤੂੰ ਇਸ ਤਰ੍ਹਾਂ ਕਰੇਗਾ ਨਾ ਤਾਂ ਸਾਰੀ ਰਾਜ ਭਾਗ ਵਾਲੀ ਗੱਲ ਵਿਗੜ ਜਾਵੇਗੀ ਕਿਉਂਕਿ ਫਿਰ ਪੜ ਜਿਹੜੇ ਨੌਕਰ ਸਿਪਾਹੀ ਫੌਜ ਵਿੱਚ ਕੰਮ ਕਰਦੇ ਜੇ ਉਹਨਾਂ ਦੀ ਤੂੰ ਤਨਖਾਹ ਘੱਟ ਕਰੇਗਾ ਉਹਨਾਂ ਨੂੰ ਧਨ ਥੋੜਾ ਦੇਵੇਂਗਾ ਉਹਨਾਂ ਦੇ ਘਰ ਵਿੱਚ ਥੋੜ ਪੈ ਜੂਗੀ ਤੰਗੀ ਪੈ ਜੂਗੀ ਕਿਉਂਕਿ ਹੋਰ ਤਾਂ ਕੋਈ ਲਾਭ ਨਹੀਂ ਹੈ ਸਾਰੀ ਉਮਰ ਫੌਜ ਵਿੱਚ ਹੀ ਰਹਿੰਦੇ ਹਨ ਤੇਰੇ ਸਿਪਾਹੀਆਂ ਦੀ ਜੇ ਤੂੰ ਪੁੱਤਰ ਤਨਖਾਹ ਘਟਾ ਦਿੱਤੀ ਤਾਂ ਉਹਨਾਂ ਨੂੰ ਹੋਰ ਕੋਈ ਤਾਂ ਲਾਭ ਨਹੀਂ ਹੈ ਵੀ ਜਿੱਥੋਂ ਘਰ ਦਾ ਗੁਜ਼ਾਰਾ ਕਰਨ ਉਹ ਥੋੜ ਪੈ ਜੂ ਘਰ ਵਿੱਚ ਤੇ ਉਹਨਾਂ ਦੇ ਜਿਹੜੇ ਪੁੱਤਰ ਹਨ ਨਾ ਸਿਪਾਹੀਆਂ ਦੇ ਉਹ ਇਲਮ ਤੋਂ ਪੜ੍ਹਾਈ ਤੋਂ ਵਿੱਦਿਆ ਤੋਂ ਬਗੈਰ ਰਹਿ ਜਾਣਗੇ ਥੋੜ੍ਹੀ ਤਨਖਾਹ ਕਰਕੇ ਉਹਨਾਂ ਦੀ ਜੀਵਿਕਾ ਚੱਲੂਗੀ ਨਹੀਂ ਖਾਣ ਵਾਸਤੇ ਮਹਾਂ ਗੁਜ਼ਾਰਾ ਚੱਲੇਗਾ ਪੜ੍ਹਾਈ ਕਰਨ 'ਤੇ ਖਰਚਾ ਨਹੀਂ ਫਿਰ ਉਹ ਕਰ ਸਕਣਗੇ ਜਦੋਂ ਖਾਣ ਪੀਣ ਵਿੱਚ ਵੀ ਉਹਨਾਂ ਨੂੰ ਥੋੜ੍ਹੀ ਤੰਗੀ ਆਈ ਤਾਂ ਛੋਟੀ ਉਮਰ ਹੀ ਫਿਰ ਹੋਵੇਗੀ ਛੋਟੀ ਉਮਰ ਦੇ ਵਿੱਚ ਹੀ ਆਪਣਾ ਘਰ ਚਲਾਉਣ ਦੇ ਵਾਸਤੇ ਤੇ ਸਿਪਾਹੀਆਂ ਦੇ ਜਿਹੜੇ ਪਰਿਵਾਰ ਦੇ ਬੱਚੇ ਹਨ ਉਹ ਕੰਮ ਕਰਨ ਲੱਗ ਪੈਣਗੇ ਤੇ ਸ਼ਾਹਜਹਾਂ ਨੇ ਮਹਾਰਾਜ ਔਰੰਗਜ਼ੇਬ ਨੂੰ ਕਿਹਾ ਇਹ ਪੁੱਤਰ ਫਿਰ ਦੱਸ ਵੀ ਧਨ ਤੋਂ ਬਗੈਰ ਹੋਣ ਕਰਕੇ ਕਿਵੇਂ ਇਲਮ ਸਿੱਖਣਗੇ ਕੋਈ ਕੋਈ ਪੜ੍ਹਾਈ ਕਿਵੇਂ ਕਰਨਗੇ ਕੋਈ ਗੁਣ ਕਿਵੇਂ ਸਿੱਖਣਗੇ ਤੇ ਜੇ ਕੋਈ ਇਲਮ ਪੜ੍ਹਾਈ ਨਹੀਂ ਸਿੱਖਣਗੇ ਤਾਂ ਮੂਰਖ ਮਤ ਰਹਿਣਗੇ ਇਹਦੇ ਵਿੱਚ ਬੜਾ ਭਾਰੀ ਗੁਨਾਹ ਹੋਵੇਗਾ ਦੋਸ਼ ਹੋਵੇਗਾ ਵੀ ਜਿਹੜੇ ਸਿਪਾਹੀ ਤੇਰੀ ਫੌਜ ਕੰਮ ਕਰਦੇ ਨੌਕਰੀ ਕਰਦੇ ਉਹਨਾਂ ਦੇ ਬੱਚੇ ਕੋਈ ਚੰਗੀ ਵਿੱਦਿਆ ਸਿੱਖਿਆ ਨਹੀਂ ਲੈ ਸਕੇ ਇਸ ਕਰਕੇ ਇਹਨਾਂ ਦੀ ਕਦੀ ਵੀ ਤਨਖਾਹ ਨੂੰ ਘੱਟ ਕਰਨ ਵਾਸਤੇ ਤੂੰ ਦਿਲ ਵਿੱਚ ਵਿਚਾਰ ਨਾ ਕਰੀ ਤੇ ਫਿਰ ਦੂਸਰੀ ਗੱਲ ਹਿੰਦੂਆਂ ਨਾਲ ਤਾਂ ਨਹੀਂ ਵਿਗਾੜਨੀ ਕਿਉਂਕਿ ਹੁਣ ਤਾਂ ਸ਼ਾਹਜਹਾਂ ਕਹਿੰਦਾ ਹੈ ਪੁੱਤਰ ਔਰੰਗਜ਼ੇਬ ਸਾਡਾ ਰਾਜ ਹੈ ਇੱਥੇ ਤੇ ਜੇ ਤੂੰ ਹਿੰਦੂਆਂ ਦਾ ਧਰਮ ਵਿਗਾੜੇਗਾ ਉਹਨਾਂ ਨੂੰ ਤੰਗੀ ਦੇਵੇਂਗਾ ਇਹਦੇ ਸਮਾਂ ਪਾ ਕੇ ਜੇ ਕੋਈ ਹਿੰਦੂ ਰਾਜਾ ਦਿੱਲੀ ਦੇ ਤਖ਼ਤ ਤੇ ਆ ਕੇ ਬੈਠ ਗਿਆ ਤਾਂ ਜਿੱਦਾਂ ਤੂੰ ਕਰੇਗਾ ਫਿਰ ਉਹ ਵੀ ਤੁਰਕਾਂ ਦੇ ਨਾਲ ਇਸ ਤਰ੍ਹਾਂ ਕੁਕਾਜ ਕਰੇਗਾ ਵੇਖੋ ਸਿਆਣੇ ਬੰਦੇ ਦੀ ਪਰਖ ਹੁੰਦੀ ਹੈ ਨਾ ਗੁਰੂ ਮਹਾਰਾਜ ਨਾਲ ਸ਼ਾਹਜਹਾਂ ਨੇ ਜੰਗਾਂ ਚਾਰ ਕੀਤੀਆਂ ਪਰ ਸਮਝ ਗਿਆ ਸੀ ਵੇਲੇ ਨਾਲ ਵੀ ਗੁਰੂ ਘਰ ਨਾਲ ਪੰਗਾ ਨਹੀਂ ਲੈਣਾ ਜੋ ਪਹਿਲਾਂ ਹੋ ਗਿਆ ਹੋ ਗਿਆ ਉਹਨੇ ਔਰੰਗਜ਼ੇਬ ਨੂੰ ਇਹੀ ਸਮਝਾਇਆ ਵੀ ਜੇ ਤੂੰ ਹਿੰਦੂਆਂ ਦਾ ਧਰਮ ਵਿਗਾੜੇਗਾ ਕੱਲ੍ਹ ਨੂੰ ਕੋਈ ਹਿੰਦੂ ਦਿੱਲੀ ਦੇ ਆ ਕੇ ਬਹਿ ਗਿਆ ਫਿਰ ਤੁਹਾਨੂੰ ਵੀ ਤੰਗੀ ਦਊਗਾ ਹੁਣ ਦਿੰਦੇ ਆ ਨਾ ਫਿਰ ਕੋਈ ਮੁਸਲਮਾਨ ਭਲਾ ਵੀ ਵਿਚਾਰਾ ਤੁਰਿਆ ਜਾ ਰਿਹਾ ਹੋਵੇ ਉਹਨੂੰ ਵੀ ਅੱਤਵਾਦੀ ਕਹਿ ਕੇ ਤੇ ਉਹਦਾ ਨੁਕਸਾਨ ਭੀੜ ਕਰ ਦਿੰਦੀ ਜਿੱਥੇ ਮਰਜ਼ੀ ਕਰ ਦਿੰਦੇ ਨੇ ਅਤੇ ਸਿੱਖਾਂ ਨਾਲ ਤਾਂ ਲੱਗਦੇ ਆ ਵੀ ਇਹ ਬਚਾਉਂਦੇ ਹਨ ਉਦੋਂ ਉਹਨਾਂ ਨੂੰ ਬਚਾਉਂਦੇ ਸੀ ਤਾਂ ਉਹ ਮੁਸਲਮਾਨ ਜਿਹੜੇ ਜਿਨ੍ਹਾਂ ਦਾ ਰਾਜ ਸੀ ਉਹ ਲੱਗਦੇ ਸੀ ਹੁਣ ਉਹਨਾਂ ਨੂੰ ਬਚਾਉਂਦੇ ਆ ਤਾਂ ਇਹ ਲੱਗਦੇ ਆ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸੀ ਹੈਗਾ ਤਾਂ ਖਾਲਸਾ ਸਾਂਝਾ ਹੀ ਆ ਜਿਹੜਾ ਪ੍ਰਗਟ ਹੋਊਗਾ ਪਰ ਅੱਖਾਂ ਵਿੱਚ ਕੱਖ ਵਾਂਗ ਦੋਵਾਂ ਦੇ ਰੜਕੂਗਾ ਅਤੇ ਰੜਕਦਾ ਵੀ ਆ ਨਾ
हर तरह का हाथ कंडा वरत के सरकारां जिहड़ियां ने उह सिखां नूं खत्म करना चाहुंदियां हन। तो सतगुरु महाराज साहब भली कर फिर भी महाराजा साहब ने किसी नाल साध संगत वधीकी नहीं की, सांझा राज उन्होंने किया। खालसे दे राज दी इह निशानी है भी सारिआं नूं बराबर दे मौके मिले। 40 साल का राज सी, 40 साल बराबर दे मौके मिले सारिआं नूं। गुरु के सिखां नूं जिथे आजादी सी, हिंदुआं दे मुसलमानां नूं भी खालसा राज विच आजादी रही। सो रहो विचार, औरंगजेब बादशाह नूं समझाया है शाहजहां ने, ते संगत दस रही है गुरु गोबिंद सिंह जी नूं इह गल भी महाराज जदों शाहजहां ने कहा ना भी कल नूं कोई हिंदू राजा बैठू फिर उह तुहानूं दुखी करू, तुहानूं तंग करूगा, इन्हां नाल वगाड़ी ना। ताने शाह बन्यो जे रहै, ते दूसरा जिहड़ा ताने शाह है उहदे नाल तां नहीं वगाड़नी भी उह दक्षण वाले पासे जिन्ना चिर उहदा राज रहेगा उन्ना चिर सारे लोग सानू शाहन शाह कहिंदे रहणगे, साडी पातशाही कायम रहेगी। एक तां इह गुण है, ते दूजा होर तैनूं ताने शाह नाल चढ़ाई करके लड़ाई ना करन विच जो फायदा हुंदा उह वी कन्नां च सुण। दखण को देश महान, जिहड़ा दखण दा बहुत ही भारी देश इलाका है, जिहड़ा ताने शाह है ना सारे दलां नूं उधर दे राजिआं नूं उत्थे ही रोक के रखदा है, किसे नूं इधर दिल्ली वल नूं नहीं वधण दिंदा। जिस करके साडे नाल कदी वी दखण दे राजिआं दी कोई लड़ाई झगड़ा नहीं होया, ताने शाह दे करके उह मान लो भी साडे लई कंध दा काम कर रिहा है। इतिहादक महाराज होर भी बड़ियां नीति दीआं गल्लां जिन्नीआं कहीआं सन औरंगजेब नूं, कहे दोष गुण तिन समदाई, उन्हां सारिआं गुणां दे विच औरंगजेब ने दोष ही अर्पण कीते, सारे दोष दसे भी केड़ी केड़ी गल करन नाल की नुकसान होवेगा। मूर्ख ने मन माने, पर फिर भी महाराज औरंगजेब मूर्ख ने एक भी गल अपने बाप दी मन्नी नहीं। पदर रहे उल्टे सबठाने, जो दे प्यो ने कहा सारियां गल्लां उल्टियां कीतियां। ते रज तपन सो दरमाहा, आ पहली गल तां इह कीती भी 100 रजतपन महीने दी तनखाह मिलदी सी इक सिपाही नूं फौज विच, तपदे सान दिन लगता उस वेले 40 रुपये 40 रजतपन घट करके 60 रजतपन 60 रुपये महीने की तनखाह देने लग पिया। फिर हिंदू धर्म का भी बहुता बिगाड़ करके धक्के ना कईआं नूं मुसलमान बनाया। वड्डे मूर्ख औरंगजेब ने महाराज कुछ सोची समझी विचार ही नहीं कीती। सतगुरु कारण ते पछताते, फिर वेखो गुरु तेग बहादुर साहब हिंदुआं दे धर्म ते जुल्म ना कर यही कहण गए महाराज नूं शहीद कीता, पर जिद्दण गुरु तेग बहादुर साहब जी नूं शहीद कीता उस तों बाद किसे भी रात औरंगजेब सुता नहीं महाराज। एक बीर एक दिन चलिया, एक दिन की गल है भी यही दुख दसन लई बादशाह कुछ ना कुछ जतन लभदा है। एक दिन एक पीर बहुत वड्डा दिल्ली दे बार बार चल के आया, औरंगजेब नूं पता लगा भी दिल्ली तो बाहर एक बहुत वड्डा पीर आया होया है। मिलने है तुरंगा गए, औरंगजेब महाराज उस पीर नूं मिलन वास्ते उत्थे गया। सोने दीआं मोहरां दा एक थाल भर के लै गया, जवाहर पाए, दूजे थाल विच बड़े कीमती जवाहर आदि हीरे लै के गया पीर वास्ते। ते जिहड़ा पीर आया सी उहदे अगे जा के बड़ा सवार के दोवें ही थालियां औरंगजेब ने रख दित्तियां, उहनूं नमस्कार करके बादशाह पीर दे कोल बैठ गया। ते जिहड़ा महाराज उहदा अपना डर सी ना रात नूं नींद नहीं आउंदी दिल्ली शहर दे विच, उह पीर नूं इह औरंगजेब ने गल दसी। कहण लगा ए पीर जी मेरा एक दिल दा दुख है भी रात दे समें दिल्ली शहर विच मेरे को सुता नहीं जांदा, जे सौना है तां बड़ी तंगी आउंदी है। तुसीं इक खुदा दे भले बंदे आए हो, तुहानूं इह मैं गल दस रिहा, तुहाडे तों बिना मैं अपने नेड़े रहण वाले
ਬਾਰੇ ਕਿਸੇ ਵਜ਼ੀਰ ਮੰਤਰੀ ਨੂੰ ਵੀ ਇਹ ਭੇਦ ਨਹੀਂ ਦਿੱਤਾ ਵੀ ਰਾਤ ਮੈਨੂੰ ਦਿੱਲੀ ਸੌਂਦਿਆਂ ਡਰ ਲੱਗਦਾ। ਤੁਹਾਡੇ ਕੋਲ ਮੈਂ ਤਾਂ ਚੱਲ ਕੇ ਆਇਆ। ਔਰੰਗਜ਼ੇਬ ਕਹਿੰਦਾ ਪੀਰ ਜੀ ਇਹਦਾ ਕੋਈ ਉਪਚਾਰ ਹੀਲਾ ਵਸੀਲਾ ਕੋਈ ਯਤਨ ਹੋ ਸਕਦਾ ਜਾਂ ਨਹੀਂ ਹੋ ਸਕਦਾ ਜਿਹਦੇ ਨਾਲ ਦਿੱਲੀ ਸ਼ਹਿਰ ਦੇ ਵਿੱਚ ਮੇਰਾ ਸੁੱਖ ਦੇ ਨਾਲ ਫਿਰ ਵਸਣਾ ਹੋ ਜਾਵੇ? ਕੀ ਤੁਸੀਂ ਕੋਈ ਇਹੋ ਜਿਹਾ ਉਪਚਾਰ ਮੇਰੇ ਵਾਸਤੇ ਕਰ ਸਕਦੇ ਹੋ? ਕੋਈ ਮੇਰੇ ਵਾਸਤੇ ਕੋਈ ਮੰਤਰ ਪੜ੍ਹ ਸਕਦੇ ਹੋ ਕਿ ਨਹੀਂ? ਕਿਉਂਕਿ ਪੀਰ ਜੀ ਤੁਹਾਡੇ ਤੋਂ ਸਿਆਣਾ ਮੇਰੀ ਨਿਗਾਹ ਵਿੱਚ ਹੋਰ ਕੋਈ ਦੂਸਰਾ ਨਹੀਂ ਹੈ। ਤੇ ਜਿਵੇਂ ਯੋਗ ਸਹੀ ਗੱਲ ਜੋ ਤੁਸੀਂ ਕਹੋਗੇ ਨਾ, ਜਥਾ ਯੋਗ ਭਾਖੋ ਜਿਮ ਹੋਏ, ਜਿਵੇਂ ਮੇਰਾ ਡਰ ਦੂਰ ਹੋ ਸਕੇ, ਮੈਂ ਦਿੱਲੀ 'ਚ ਰਹਿ ਸਕਾਂ, ਮੈਨੂੰ ਉਹ ਦੱਸਣਾ ਕਰੋ। ਸੁਣ ਕੇ ਔਰੰਗਜ਼ੇਬ ਦੀ ਗੱਲ ਵੀ ਇਹਨੂੰ ਡਰ ਲੱਗਦਾ ਹੈ ਸ਼ਹਿਰ ਵਿੱਚ ਸੁਣਦੇ ਹਾਂ। ਤਾਂ ਪੀਰ ਨੇ ਚੰਗੀ ਤਰ੍ਹਾਂ ਸੋਚ ਵਿਚਾਰ ਕੀਤੀ। ਕੁਝ ਸ਼ਕਤੀ ਸੀ, ਇਹਨੇ ਅੱਖਾਂ ਬੰਦ ਕੀਤੀਆਂ ਵੀ ਵੇਖੀਏ ਕਾਰਨ ਕੀ ਹੈ। ਤਾਂ ਸਾਰਾ ਕੌਤਕ ਅੱਖਾਂ ਦੇ ਸਾਹਮਣੇ ਆ ਗਿਆ। ਉਹ ਭਾਈ ਮਤੀ ਦਾਸ ਜਿਹਨੇ ਸਾਰਾ ਵਿਘਨ ਔਰੰਗਜ਼ੇਬ ਨੂੰ ਪਸਾਰਿਆ ਸੀ, ਜਿਹੜਾ ਮੰਜਿਓਂ ਫੜ ਕੇ ਮੂਧਾ ਕਰਕੇ ਔਰੰਗੇ ਨੂੰ ਥੱਲੇ ਸੁੱਟ ਦਿੱਤਾ, ਜਿਹਦਾ ਕਰਕੇ ਔਰੰਗਜ਼ੇਬ ਨੂੰ ਰਾਤ ਦਿੱਲੀ ਵਿੱਚ ਨੀਂਦ ਨਹੀਂ ਆਉਂਦੀ, ਉਹਦੇ ਦਰਸ਼ਨ ਹੋਏ। ਤੇ ਫਿਰ ਆਪਣੀ ਸ਼ਕਤੀ ਵੱਲ ਵੇਖਿਆ, ਪਹਿਲਾਂ ਮਤੀਦਾਸ ਵੱਲ ਵੇਖਿਆ ਵੀ ਇਹ ਵਿਘਨ ਪਾਉਂਦਾ ਹੈ, ਜਦੋਂ ਇਹ ਪਰਖ ਕਰ ਲਈ ਫਿਰ ਪੀਰ ਆਪਣੀ ਸ਼ਕਤੀ ਵੱਲ ਵੇਖਣ ਲੱਗ ਪਿਆ ਵੀ ਮੇਰੀ ਸ਼ਕਤੀ ਇੰਨੀ ਹੈ ਵੀ ਮੈਂ ਇਹ ਭਾਈ ਮਤੀਦਾਸ ਨੂੰ ਆਪਣੇ ਬਲ ਨਾਲ ਦਿੱਲੀ ਦੇ ਵਿੱਚੋਂ ਭਜਾ ਦਵਾਂ। ਤਾਂ ਸਾਰੀ ਗੱਲ ਵਿਚਾਰ ਕੇ ਫਿਰ ਔਰੰਗਜ਼ੇਬ ਨੂੰ ਕਹਿਣ ਲੱਗਾ, ਉਹ ਪੀਰ ਕਹਿੰਦਾ ਬਾਦਸ਼ਾਹ ਸਲਾਮਤ ਮੁਆਫ਼ੀ ਚਾਹੁੰਦਾ, ਇਹ ਜਿਹੜੀ ਗੱਲ ਤੁਹਾਡੇ ਨਾਲ ਹੁੰਦੀ ਇਹਦਾ ਹੁਣ ਕੋਈ ਹੱਲ ਹੋ ਨਹੀਂ ਸਕਦਾ। ਹਾਂ, ਕਿਉਂਕਿ ਤੋਹੇ ਭਲੇ ਹਿੱਤ ਰਹੇ ਵਿਚਾਰ ਤੇਰੇ ਭਲੇ ਵਾਸਤੇ ਵੀ ਕਿਵੇਂ ਤੈਨੂੰ ਜੋ ਚੀਜ਼ਾਂ ਤੰਗ ਕਰਦੀਆਂ ਦਿੱਲੀ 'ਚ ਸੌਣ ਤੋਂ ਵੀ ਮੈਂ ਉਹ ਹਟਾ ਸਕਾਂ। ਮੈਂ ਚੰਗੀ ਤਰ੍ਹਾਂ ਵਿਚਾਰ ਕਰਕੇ ਵੇਖੀ, ਨੇਤਰ ਬੰਦ ਕਰਕੇ ਵੇਖੇ ਹਨ, ਕਿਸ ਪ੍ਰਕਾਰ ਉਪਚਾਰ ਆ ਮੇਰੇ ਕੋਲੋਂ ਤੈਨੂੰ ਦਿੱਲੀ 'ਚ ਸਵਾਉਣ ਦੇ ਲਈ ਕੋਈ ਹੀਲਾ ਹੋ ਨਹੀਂ ਸਕਦਾ, ਮੇਰੇ ਵੀ ਵੱਸ ਦੀ ਗੱਲ ਨਹੀਂ ਹੈ। ਕਿਉਂਕਿ ਬਾਦਸ਼ਾਹ ਸੱਚੀ ਗੱਲ ਇਹ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਜੋ ਸ਼ਹੀਦ ਕੀਤਾ ਨਾ, ਇਹ ਤੋਂ ਬਹੁਤ ਵੱਡਾ ਪਾਪ, ਬਹੁਤ ਵੱਡਾ ਅਪਰਾਧ ਕੀਤਾ ਹੈ। ਬਸ ਸਮਝ ਲੈ ਵੀ ਇਸੇ ਕਰਕੇ ਤੂੰ ਦਿੱਲੀ ਸ਼ਹਿਰ ਦੇ ਵਿੱਚ ਰਾਤ ਸੌਣ ਵੱਲੋਂ ਹੀਣ ਹੋ ਗਿਆ, ਤੈਨੂੰ ਹੁਣ ਦਿੱਲੀ ਵਿੱਚ ਰਾਤ ਸੌਣਾ ਨਸੀਬ ਨਹੀਂ ਹੋਊਗਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨ ਕਰਕੇ। ਤੇ ਦੂਜੀ ਗੱਲ ਹੈ ਵੀ ਜੇ ਤੂੰ ਦਿੱਲੀ ਤੋਂ ਬਾਹਰ ਇੱਥੇ ਰਾਤ ਸੌਂਦਾ ਰਿਹਾ ਤਾਂ ਤੇਰੀ ਫਿਰ ਇੱਜ਼ਤ ਨਹੀਂ ਰਹੇਗੀ, ਸਭ ਲੋਕਾਂ 'ਚ ਰੌਲਾ ਪੈ ਜੂਗਾ ਵੀ ਔਰੰਗਜ਼ੇਬ ਰਾਤ ਨੂੰ ਦਿੱਲੀ ਤੋਂ ਬਾਹਰ ਜਾ ਕੇ ਸੌਂਦਾ ਹੈ। ਰਾਤ ਦੇ ਸਮੇਂ ਔਰੰਗਜ਼ੇਬ ਭਾਈ ਦਿੱਲੀ ਵਿੱਚ ਨਹੀਂ ਸੌਂਦਾ, ਘਰ ਘਰ ਗੱਲਾਂ ਹੋਣਗੀਆਂ, ਸਾਰੇ ਲੋਕ ਮਿਲ ਮਿਲ ਕੇ ਤੇਰੀ ਨਿੰਦਾ ਕਰਨਗੇ ਵੀ ਇਹਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ, ਤਾਂ ਹੀ ਉਹ ਨੀਂਦ ਨਹੀਂ ਆਉਂਦੀ ਨਿਰੰਗੇ ਨੂੰ ਦਿੱਲੀ ਵਿੱਚ। ਤੇ ਇਸ ਕਰਕੇ ਮਹਾਰਾਜ ਉਹ ਪੀਰ ਨੇ ਔਰੰਗਜ਼ੇਬ ਨੂੰ ਕਿਹਾ ਸੀ, ਇਹ ਕਿਰਪਾਲ ਚੰਦ ਜੀ ਨੇ ਪੁੱਛਿਆ ਨਾ ਵੀ ਮਹੀਮ ਕਿੱਥੇ ਜਾ ਰਿਹਾ ਤੇ ਤਾਨੇ ਸ਼ਾਹ ਵੱਲ ਜਾ ਰਿਹਾ ਤਾਂ ਕਿਉਂ ਜਾ ਰਿਹਾ? ਤਾਂ ਉਹ ਸਿੱਖ ਦੱਸਦੇ ਵੀ ਇਸ ਕਰਕੇ ਉਹ ਜਾਂ ਤੇ ਕਰ ਮਹਿਮ ਕਿਤੇ ਔਰ, ਵੀ ਮਹਾਰਾਜ ਪੀਰ ਨੇ ਆਖਿਆ ਔਰੰਗਜ਼ੇਬ ਨੂੰ ਵੀ ਤੂੰ ਇੱਥੇ ਜੇ ਰਹੇਗਾ ਨਾ ਤੇ ਰਾਤ ਬਾਹਰ ਸੌਵੇਂਗਾ ਤੇ ਲੋਕਾਂ 'ਚ ਰੌਲਾ ਪੈ ਜੂ, ਤੂੰ ਕੋਈ ਬਹਾਨਾ ਜਿਹਾ ਬਣਾ ਕੇ ਜਿਹੜਾ ਕੋਈ ਤੇਰੇ ਨਾਲ ਥੋੜ੍ਹਾ ਲਾਗ ਡਾਟ ਰੱਖਦਾ ਉਸ ਰਾਜੇ ਵੱਲ ਫੌਜ ਲੈ ਕੇ ਚੜ੍ਹਾਈ ਕਰਦੇ, ਆਪਣੀ ਫੌਜ ਦੇ ਜ਼ੋਰ ਨੂੰ ਬਲ ਨੂੰ ਨਾਲ ਲੈ ਕੇ ਤੇ ਚੱਲ ਪਾ। ਤੇ ਪੀਰ ਨੇ ਮਹਾਰਾਜ ਸਲਾਹ ਦਿੱਤੀ ਔਰੰਗਜ਼ੇਬ ਨੂੰ ਵੀ ਜਦੋਂ ਕੁਝ ਕੁ ਸਾਲ ਏਦਾਂ ਬਾਹਰ ਹੀ ਲੰਘ ਜਾਣਗੇ ਨਾ ਮੁਹਿੰਮ ਤੇ ਗਏ ਦੇ, ਪਰ ਗੱਲ ਸਾਰੀ ਪੁਰਾਣੀ ਹੋ ਜਾਊਗੀ, ਲੋਕਾਂ ਨੂੰ ਚੇਤਾ ਭੁੱਲ ਭੱਲ ਜਾਵੇਗਾ ਸਭ ਗੱਲਾਂ ਦਾ। ਤੇ ਫਿਰ ਭਾਵੇਂ ਔਰੰਗਜ਼ੇਬ ਤੂੰ ਇੱਥੇ ਆ ਕੇ ਬਾਹਰ ਸੁੱਤਾ ਵੀ ਰਹੇਗਾ ਫਿਰ ਨਹੀਂ ਲੋਕਾਂ ਨੂੰ ਹੋਣਾ ਵੀ ਕਿਉਂ ਸੌਂਦਾ ਹੈ, ਤੇ ਜੇ ਹੁਣ ਇੱਦਾਂ ਕਰੇਗਾ ਲੋਕ ਨਿੰਦਾ ਕਰਨਗੇ। ਔਰੰਗਜ਼ੇਬ ਬੜੀ ਆਸ ਨਾਲ ਆਇਆ ਸੀ, ਸੁਣ ਕੇ ਪੀਰ ਕੋ ਨਿਰਾਸ਼ ਹੋ ਗਿਆ, ਜਦੋਂ ਉਹਨੇ ਕਿਹਾ ਵੀ ਮੇਰੀ ਜਿਹੜੀ ਸ਼ਕਤੀ ਮੇਰੀ ਜਿਹੜੀ ਤਾਕਤ ਹੈ, ਕਿਉਂਕਿ ਵੇਖ ਲਿਆ ਸੀ ਵੀ ਭਾਈ ਮਤੀ ਦਾਸ ਦੀ ਸ਼ਕਤੀ ਅੱਗੇ ਮੇਰੀ ਸ਼ਕਤੀ ਠਹਿਰਦੀ ਨਹੀਂ,
ਤੇ ਪੀਰ ਦਾ ਜਵਾਬ ਸੁਣ ਕੇ ਉਹ ਔਰੰਗਜ਼ੇਬ ਬਿਲਕੁਲ ਉਦਾਸ ਨਿਰਾਸ਼ ਹੋ ਗਿਆ। ਦਿੱਲੀ ਸ਼ਹਿਰ ਦੇ ਵਿੱਚ ਫਿਰ ਰਾਤ ਵਸਾਂਗਾ, ਇਹ ਆਸ ਮਹਾਰਾਜ ਉਹਦੀ ਮਿਟ ਗਈ, ਖਤਮ ਹੋ ਗਈ। ਹੁਣ ਇਸ ਕਰਕੇ ਤਾਨੇ ਸ਼ਾਹ ਦੱਖਣ ਦੇਸ਼ ਵਿੱਚ ਜਿੱਥੇ ਰਹਿੰਦਾ ਹੈ ਉਹਦੇ ਵੱਲ ਮੁਹਿੰਮ ਤੇ ਚੜ ਕੇ ਚੱਲਿਆ ਏ। ਉਧਰ ਹੀ ਹੁਣ ਆਪਣੀ ਕਿੰਨੀ ਉਮਰ ਲੰਘਾਊਗਾ, ਮੁਹਿੰਮ ਤੇ ਗਏ ਦੇ ਕਈ ਸਾਲ ਲੰਘ ਜਾਣੇ ਹਨ। ਇਸ ਤਰ੍ਹਾਂ ਮਹਾਰਾਜ ਨਿਸ਼ਚਾ ਕਰਕੇ ਹਰ ਤਰ੍ਹਾਂ ਦੀ ਔਰੰਗਜ਼ੇਬ ਤਿਆਰੀ ਕਰ ਰਿਹਾ, ਦਿੱਲੀ ਨਹੀਂ ਠਹਿਰੂਗਾ। ਆਪਣੀ ਸਾਰੀ ਫੌਜ ਉਹਨੇ ਸੱਦ ਲਈ ਹੈ ਜਿੰਨੀ ਕੁ ਨਾਲ ਰੱਖਦਾ ਏ। ਤੋਪ ਰਹਿਕ ਲੈ ਆਦਿ ਘਨੇਰੇ, ਵੱਡੀਆਂ ਛੋਟੀਆਂ ਘਨੇਰੀਆਂ ਤੋਪਾਂ ਲੈ ਕੇ ਮਹਾਰਾਜ ਸਭ ਆਪਣੀ ਫੌਜ ਲੈ ਕੇ ਹੁਣ ਇਸ ਵੇਲੇ ਦੱਖਣ ਨੂੰ ਜਾਣ ਦੀ ਤਿਆਰੀ ਕਰ ਰਿਹਾ ਹੈ ਔਰੰਗਜ਼ੇਬ। ਇਵੇਂ ਦਿੱਲੀ ਤੋਂ ਆਈ ਸੰਗਤ ਭਾਈ ਲੱਖੀ ਸ਼ਾਹ ਵਣਜਾਰੇ ਨੇ ਸਭ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਦੱਸੀ, ਸਸਕਾਰ ਕਰਨ ਦੀ ਵੀ, ਔਰੰਗਜ਼ੇਬ ਦੀ ਹਾਲਤ ਦੀ ਵੀ, ਤੇ ਗੁਰਾਂ ਦੇ ਭਵਿੱਖ ਦੇ ਵਚਨ ਹੋਏ ਨੇ ਵੀ ਖਾਲਸਾ ਵੱਖਰਾ ਹੀ ਨਿਰਾਲਾ ਹੀ ਪ੍ਰਗਟ ਕਰਾਂਗੇ। ਵੀ ਹੁਣ ਤਾਂ ਕੋਈ ਅੱਗੇ ਨਹੀਂ ਆਇਆ, ਚਲੋ ਵੀ ਮੈਂ ਸਿੱਖ ਹਾਂ, ਪਰ ਜੇ ਕੋਈ ਅੱਗੇ ਨਹੀਂ ਵੀ ਆਊਗਾ ਤੇ ਵੇਖਣ ਵਾਲੇ ਨੂੰ ਪਤਾ ਲੱਗ ਜੂ ਵੀ ਇਹੀ ਸਿੱਖ ਹੈ। ਇਹ ਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਖਾਲਸਾ ਰਚਣ ਦਾ ਭਵਿੱਖ ਦਾ ਵਚਨ ਕਿਹਾ, ਉਹ ਵੀ ਪੂਰਾ ਹੋਇਆ। ਫਿਰ ਮਹਾਰਾਜ ਸਾਹਿਬ ਜੀ ਨੇ ਦਿੱਲੀ ਵਿੱਚ ਗੁਰਧਾਮ ਪ੍ਰਗਟ ਹੋਣਗੇ ਉਹ ਵਚਨ ਕਿਹਾ, ਉਹ ਵਚਨ ਵੀ ਮਹਾਰਾਜ ਸਾਹਿਬ ਜੀ ਦੇ ਪੂਰੇ ਹੋਏ। ਸਤਿਗੁਰੂ ਕੇ ਸੂਰਵੀਰਾਂ ਨੇ ਉੱਥੇ ਜਾ ਕੇ ਤੁਰਕਾਂ ਦੇ ਸਿਰ ਵਿੱਚ ਕਿੱਲਾ ਮੇਖ ਗੱਡੀ ਜਿਹੜੀ ਹੈ, ਉਹ ਮੇਖ ਹਕੂਮਤਾਂ ਦੇ ਸਿਰ 'ਤੇ ਗੱਡੀ ਹੈ, ਜਿਹੜਾ ਵੀ ਉੱਥੇ ਬੈਠਦਾ ਉਹੀ ਤੰਗ ਹੁੰਦਾ ਹੈ, ਪਰ ਬਸ ਕੋਈ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਅੱਗੇ ਚੱਲਦਾ। ਸਤਿਗੁਰੂ ਮਹਾਰਾਜ ਸਾਹਿਬ ਦੇ ਪਵਿੱਤਰ ਇਤਿਹਾਸ ਨੂੰ ਕਹਿੰਦਿਆਂ ਸੁਣਦਿਆਂ ਹੋਈਆਂ ਨੇਕਾਂ ਭੁੱਲਾਂ ਗਲਤੀਆਂ ਬਖਸ਼ ਦੇਣੀਆਂ, ਸਤਿਗੁਰੂ ਸਾਹਿਬ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਆ ਤਾਨੇ ਸ਼ਾਹ ਨਾਲ ਜਿਹੜਾ ਵੈਰ ਦੀ ਗੱਲਬਾਤ, ਉਹ ਵੀ ਸਾਖੀ ਸਾਰੀ ਕਵੀ ਜੀ ਲਿਖ ਦੇਣਗੇ ਵੀ ਔਰੰਗਜ਼ੇਬ ਦਾ ਵੈਰ ਵਿਰੋਧ ਉਹਦੇ ਨਾਲ ਕਿਉਂ ਪਿਆ, ਉਹ ਸਾਰਾ ਪ੍ਰਸੰਗ ਆਪਾਂ ਕੱਲ੍ਹ ਦੇ ਦੀਵਾਨਾਂ 'ਚ ਸਰਵਣ ਕਰਾਂਗੇ। ਜਿਵੇਂ ਸਿੱਖ ਸੰਗਤਾਂ ਨਿਹਾਲ ਹੋ ਰਹੀਆਂ ਨੇ, ਮਹਾਰਾਜ ਸਾਹਿਬ ਜੀ ਦੇ ਸਗਾਈ ਹੁੰਦੀ ਹੈ, ਆਨੰਦ ਕਾਰਜਾਂ ਦੀ ਤਿਆਰੀ, ਗੁਰੂ ਕਾ ਲਾਹੌਰ ਵਸਣ ਦੀ ਸਾਖੀ, ਇਹ ਪ੍ਰਸੰਗ ਆਪਾਂ ਆਉਣ ਵਾਲੇ ਦਿਨਾਂ 'ਚ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਪਰ ਕਲੇ ਆਦਿ ਘਨੇਰੇ, ਲੈ ਕਰ ਚੜ ਚਾਲਿਓ ਤਿਸ ਦੇਰੇ। ਹੇ ਗੋਬਿੰਦ, ਹੇ ਗੋਪਾਲ, ਹੇ ਦਿਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰਥ ਅਗਮ ਪੂਰਨ ਮੋਹੇ ਮਾਇਆ ਤਾਰ, ਅੰਧਕੂਬ ਮਾ ਪਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ ਪਾਰੇ ਉਤਾਰ, ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ ਪਾਰੇ ਉਤਾਰਨ।